ਵਿੱਚ ਇੱਕ ਯਾਤਰਾ ਚੱਲੀ ਆ ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵਿਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਿਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ, ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜਾਊਗਾ, ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ, ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਿਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਤਰ੍ਹਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਹੇ, ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ, ਨਸ਼ਿਆਂ ਦੀ ਦਲਦਲ 'ਚ ਧੱਕ ਕੇ, ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ
ਨਸਲਕੁਸ਼ੀ ਦੇ ਵੱਲ ਨੂੰ ਜਾਂ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾफ़ੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਨੂੰ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ-ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ। ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ, ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੁਰੇ।
ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ, ਇੱਕ ਫੈਸਲਾ ਹੋਇਆ ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ ਹੈ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਅਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ 'ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਅਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ, ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ। ਹੁਣ ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਅਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ।
ਇਹ ਤੇ ਘੱਟੋ ਘੱਟ ਅਧਿਕਾਰ ਇਹਨਾਂ ਤੇ ਹੈਗਾ ਨਾ ਵੀ ਅਸੀਂ ਚੁਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਹੈ ਵੀ ਚੋਣਾਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ, ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤੇ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ। ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ, 1-2 ਚੈਨਲ ਆਏ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ। ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ। ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿੰਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤਾਂ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫਿਰ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ? ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤਾਂ ਸੰਭਵ ਹੈ ਫਿਰ ਤਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ।
ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ, ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ, ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ, ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਤੇ ਜੇ ਤੇ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤੇ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤੇ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ, ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ, ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤੇ ਸੁਰੱਖਿਆ ਕਰਨਾ ਹੀ ਹੈ ਨਾ, ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤੋਂ ਨਾ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ ਇੱਕ ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ, ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ, ਮੈਨੂੰ ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ, ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤਾਂ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ ਹੈ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ, ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ, ਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ ਉਹ ਆ ਰਹੇ ਨੇ, ਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਹ ਗੱਲ ਤੋਂ ਮਨਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ, ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਛ ਪਿਆ ਹੈ, ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ
ਕਿਸੇ ਕਿਸਮ ਦੀ ਜੇ ਕੋਈ ਤੰਗੀ ਦਰੁਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫੇਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ, ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ ਹੈ। ਸੋ ਜਦੋਂ ਆਪ ਗੱਲਾਂ ਕਰਨੀਆਂ ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ, ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ, ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜੂਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ
ਮੁਕਤਸਰ ਸਾਹਿਬ ਵਿਖੇ ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਤਰ੍ਹਾਂ ਦੀ ਇਸ ਗੱਲ 'ਤੇ ਟਿਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਨੌਜਵਾਨ ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ। ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ
ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਤੇ ਆਪਣੀ ਹਕੂਮਤ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ ਹੈ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਘੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ। ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ। ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ ਹੈ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ। ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ 'ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ
ਇਹ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਚਕਾਰੀਆਂ ਪਾਨ ਖਾ ਕੇ ਮਾਰਦੇ ਨੇ ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ, ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ ਹੁਣ, ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤੇ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ ਬੰਦਾ, ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ, ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ, 1-2 ਚੈਨਲ ਆਏ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤੇ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫਿਰ ਫੋਨ ਫੜਿਆ ਜਾਊਗਾ ਫਿਰ ਕੀ, ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ। ਅੰਦਰ ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ? ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ,
ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ ਕਿਸੇ ਨੇ ਨਹੀਂ ਖਿਚਾਲੀ ਫਿਰ ਤਾਂ ਕੋਈ ਦੁੱਖ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤੇ ਸੰਭਵ ਹੈ ਫਿਰ ਤੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ। ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤੋਂ ਨਾ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ। ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿੱਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿੱਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ? ਇਹ ਨਿੱਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ। ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇੱਥੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ।
ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ ਹੈ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਹ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਛ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ। ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ ਹੈ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ। ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ।
ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਤਰ੍ਹਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ।
ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ-ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਹੁਕੂਮਤ ਦਾ ਐਲਾਨ ਕਰੇ। ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਘੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ। ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ, ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ। ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ ਹੈ। ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ। ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ। ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ। ਇਸ ਗੱਲ ਦੇ ਉੱਤੇ ਹੋਰ ਪਹਿਰਾ ਦੇਣਾ ਕੀ ਹੁੰਦਾ?
ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਵਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ, ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ, ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ। ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ। ਹੁਣ ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤਾਂ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤੇ ਆਪ ਆਏ ਨਾ,
ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫਿਰ ਫੋਨ ਫੜਿਆ ਜਾਊਗਾ ਫਿਰ ਕੀ, ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ, ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਹਾਂ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਹਾਂ ਆਪਾਂ, ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ, ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤਾਂ ਸੰਭਵ ਹੈ ਫਿਰ ਤਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਿਹਾ ਕਿ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਅਤੇ ਬਾਅਦ 'ਚ ਸ਼ਿਕਾਇਤਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ। ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ। ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤੋਂ ਨਾ ਕਰਨੀ ਹੈ।
ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ। ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ। ਨਿੱਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿੱਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ। ਇਹ ਨਿੱਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ। ਮੈਂ ਤਾਂ ਖਬਰਨਾਮਾ ਬਹੁਤ ਘੱਟ ਪੈਂਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ, ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ। ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇੱਥੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ। ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ,
ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ ਹੈ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ, ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤੇ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜਾਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ, ਅਤੇ ਉਹ ਲੋਕ ਜਿਹੜੇ ਸਿੱਖ ਨੇ, ਨੌਜਵਾਨ ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ,
ਜਿਹੜਾ ਬੰਦਾ ਅੱਜ ਯਾਤਰਾ ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ, ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਨੂੰ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਹੈ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ,
ਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸੋਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸੋਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨਾ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ ਤੇ ਟੇਕ ਨਹੀਂ ਰੱਖਣੀ, ਨਾ ਮੇਰੇ ਤੇ ਨਾ ਕਿਸੇ ਹੋਰ ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ ਇਹ ਜ਼ਰੂਰ ਹੈ, ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ ਅਕਾਲੀ ਦਲ ਉਹਨਾਂ ਚਿਰ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦੇਣਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ। ਹੁਣ ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤਾਂ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ।
ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ, 1-2 ਚੈਨਲ ਆਏ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤਾਂ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਾਹਰ ਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ। ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ? ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤਾਂ ਸੰਭਵ ਹੈ ਫਿਰ ਤਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਿਹਾ ਕਿ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ।
ਹੈ। ਤੇ ਜੇ ਤੇ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤੇ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤੇ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਅਬਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ 'ਚ ਸ਼ਿਕਾਇਤਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ, ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ। ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤੇ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤੋਂ ਨਾ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ, ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ ਮੈਨੂੰ, ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ, ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ 2 ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ।
ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ ਹੈ। ਸੋ ਜਦੋਂ ਆਪ ਗੱਲਾਂ ਕਰਨੀਆਂ ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ, ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ, ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ ਹੈ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਆ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ।
ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ, ਅਤੇ ਉਹ ਲੋਕ ਜਿਹੜੇ ਸਿੱਖ ਨੇ, ਨੌਜਵਾਨ ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ, ਨਸ਼ਿਆਂ ਦੀ ਦਲਦਲ 'ਚ ਧੱਕ ਕੇ, ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾफ़ੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ। ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ। ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ।
ਹੁਣ ਮੈਂ ਤੇ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ, ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਹੈ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ, ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ।
ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ, ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ ਹੁਣ, ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤੇ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ, ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤੇ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ, 1-2 ਚੈਨਲ ਆਏ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਹੈ, ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤੇ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰੇ ਜਾਂ ਨਹੀਂ ਮਾਰੇ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਕਿ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਾਹਰ ਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫਿਰ ਫੋਨ ਫੜਿਆ ਜਾਊਗਾ ਫਿਰ ਕੀ, ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ। ਅੰਦਰ ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ, ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ।
ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤੇ ਸੰਭਵ ਹੈ ਫਿਰ ਤੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਨੇ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ, ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ, ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਅਤੇ ਬਾਅਦ 'ਚ ਸ਼ਿਕਾਇਤਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ। ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ 'ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤੋਂ ਨਾ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿੱਜਤਾ ਨੂੰ ਅੱਗੇ ਲੈ ਕੇ ਆਵਾਂਗੇ ਤਾਂ ਨੁਕਸਾਨ ਹੋਊਗਾ। ਨਿੱਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ? ਇਹ ਨਿੱਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ, ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤਾਂ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਅਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਅਤੇ ਮੇਰਾ ਮਨ ਵੀ ਕਰੇ ਤਾਂ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ 'ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤਾਂ ਸਾਰਾ ਕੁਝ ਚੱਲੂਗਾ। ਇੱਥੇ ਹਰ ਬੰਦੇ ਦੀ ਬਰਾਬਰ ਦੀ ਸੇਵਾ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ 2 ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ।
ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤੇ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫੇਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ। ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ ਹੈ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵਿਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਿਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ।
ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕਿ ਚੂੜੀਆਂ ਪਾਈਆਂ ਨੇ ਜਾਂ ਕੋਈ ਧਮਕੀ ਦੇਣ ਆ ਜਾਊਗਾ, ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ 'ਚ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤੇ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੁੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ ਹੈ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ, ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ, ਨਸ਼ਿਆਂ ਦੀ ਦਲਦਲ 'ਚ ਧੱਕ ਕੇ, ਅਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, BJP ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ। ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆ ਇਸ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ।
ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਹੁਕੂਮਤ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦੋਂ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸਾ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਹੈ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ।
ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਬੀਜੇਪੀ ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦੇਣਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ ਹੁਣ। ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤਾਂ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਹੈ, ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤਾਂ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਾਹਰ ਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫਿਰ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ। ਅੰਦਰ ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ।
ਜਿਹਨੇ ਕੀਤੀ ਨਹੀਂ ਕੀਤੀ, ਅਸੀਂ ਰੋਕਿਆ ਨਹੀਂ ਕਿਸੇ ਨੂੰ ਹੈ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਜੀ ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਬਿਲਕੁਲ ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਹਾਂ ਆਪਾਂ ਫੋਨ ਨਹੀਂ ਵਰਤਣਾ, ਉੱਥੇ ਵਰਤਦੇ ਆਪਾਂ। ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ, ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾ ਲਈ, ਕਿਸੇ ਨੇ ਨਹੀਂ ਖਿਚਾ ਲਈ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨੇ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤੇ ਸੰਭਵ ਹੈ ਫਿਰ ਤੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਇਹ ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀਆਂ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਿਹਾ ਕਿ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ, ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ, ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ, ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ 'ਚ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ। ਸਾਡਾ ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤਾਂ ਉਹਨਾਂ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿੱਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿੱਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ? ਇਹ ਨਿੱਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ, ਮੈਨੂੰ ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ
ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ। ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ, ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ, ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ, ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ, ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਏਰੀਏ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉੱਥੇ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ, ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਹ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ, ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ, ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ।
ਪੰਜਾਬ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ ਹੈ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ ਉਹਨਾਂ ਨੂੰ ਮੈਂ ਪੁੱਛਦਾ, ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਦੇਣੀ, ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕਿ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤੇ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੁੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ ਹੈ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ, ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅੱਜ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ,
ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਨੂੰ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਤਾ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ ਹੈ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ। ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ।
ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਹੈ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗੁਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ, ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ, ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ ਹੁਣ, ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵਾ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤਾਂ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਦੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਹੈ, ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ
ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ। ਸਵਾਲ ਹੈ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤਾਂ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰੇ ਜਾਂ ਨਹੀਂ ਮਾਰੇ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ, ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ, ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤੇ ਸੰਭਵ ਹੈ ਫਿਰ ਤੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀਆਂ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿੰਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਅਤੇ ਬਾਅਦ 'ਚ ਸ਼ਿਕਾਇਤਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ।
ਸਾਡਾ ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਹਾਂ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ। ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ, ਫਿਰ ਇਹਨਾਂ ਦਾ ਕੰਮ ਤੇ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤਾਂ ਉਹਨਾਂ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ। ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ। ਮੈਨੂੰ, ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਈ ਕਿ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ, ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ, ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ। ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ।
ਠੀਕ ਹੈ ਜੀ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕਿ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤੇ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੁੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ ਹੈ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ
ਬਹੁਤੀਆਂ ਧਿਰਾਂ ਦੀ ਇਸ ਗੱਲ ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਤੇ ਉਹ ਲੋਕ ਜਿਹੜੇ ਸਿੱਖ ਨੇ ਨੌਜਵਾਨ ਸਿੱਖ ਨੌਜਵਾਨੀ ਆ ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ, ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ, ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਨੂੰ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ-ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਤਾ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦੋਂ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸਾ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ?
ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਹੈ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗੁਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਅਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ 'ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਅਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ, ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ, ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ। ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ। ਹੁਣ ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਅਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ। ਉਹ ਕਰਾਈ ਜਾ ਰਹੇ ਨੇ ਨਾ।
ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ। ਅਸੀਂ ਚੋਣਾਂ ਕਰਾਈਏ ਨਾ ਕਰਾਈਏ ਸਰਬਸੰਮਤੀ ਕਰੀਏ ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤੇ ਘੱਟੋ ਘੱਟ ਅਧਿਕਾਰ ਇਹਨਾਂ ਤੇ ਹੈਗਾ ਨਾ ਵੀ ਅਸੀਂ ਚੋਣੀਏ, ਗਲਤ ਚੁਣ ਲਈਏ ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਵੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ। ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ, ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਹੈ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ। ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ। ਸਵਾਲ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤੇ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰੇ ਜਾਂ ਨਹੀਂ ਮਾਰੇ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ। ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਹਾਂ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ, ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਦਾ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤੇ ਚੇਚੀ ਕਿਸੇ ਨੇ ਖਿਚਾਲੀ ਕਿਸੇ ਨੇ ਨਹੀਂ ਖਿਚਾਲੀ ਫਿਰ ਤਾਂ ਕੋਈ ਦੁੱਖ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤਾਂ ਸੰਭਵ ਹੈ ਫਿਰ ਤਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਨੇ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ?
ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵੀਰ ਕਿਉਂ ਨਹੀਂ ਕਵਰ ਕੀਤੀ। ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜੇ ਸਰਕਾਰ ਦੇ ਡਿਕਟੇਸ਼ਨ ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਤੇ ਜੇ ਤੇ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤੇ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤੇ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ 'ਚ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ। ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤੇ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤਾਂ ਉਹਨਾਂ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ। ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ ਮੈਨੂੰ, ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗੱਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ, ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ
ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਝ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫੇਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ, ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਇੱਜ਼ਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ 'ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਦੇਣੀ, ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ।
ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੁੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ ਹੈ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਅਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾफ़ੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ। ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆਂ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ।
ਐਲਾਨ ਮੈਂ ਬਿਆਨ ਦਿੱਤਾ ਸੀ ਤੇ ਬਿਆਨ ਨੂੰ ਜੇ ਪੂਰਨ ਤੌਰ ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਤੇ ਆਪਣੀ ਹਕੂਮਤ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਤਾ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਿੱਦਣ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸਾ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ ਹੈ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ, ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ? ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ, ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ, ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਹੈ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗੁਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ, ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ 'ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ।
ਨਹੀਂ ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ। ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ। ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ ਹੁਣ। ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਇਹ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤੇ ਘੱਟੋ ਘੱਟ ਅਧਿਕਾਰ ਇਹਨਾਂ ਤੇ ਹੈਗਾ ਨਾ ਵੀ ਅਸੀਂ ਚੋਣੀਏ। ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ 'ਚ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤੇ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀ ਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਹੈ, ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿਹਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤੇ ਆਪ ਆਏ ਨਾ, ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਰਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫੋਨ ਫੜਿਆ ਜਾਊਗਾ ਫਿਰ ਕੀ? ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ। ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਹਾਂ ਆਪਾਂ ਫੋਨ ਨਹੀਂ ਵਰਤਣਾ।
ਉੱਥੇ ਵਰਤਦੇ ਆਪਾਂ। ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਤਾਂ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤਾਂ ਚੇਚੀ ਕਿਸੇ ਨੇ ਖਿਚਾਲੀ ਕਿਸੇ ਨੇ ਨਹੀਂ ਖਿਚਾਲੀ ਫਿਰ ਤਾਂ ਕੋਈ ਦੁੱਖ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ। ਪਰ ਇਹ ਨਹੀਂ ਵੀ ਸਾਡੇ 'ਚ ਕੋਈ ਅਹੰਕਾਰ ਹੈ ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤੇ ਸੰਭਵ ਹੈ ਫਿਰ ਤੇ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ ਹੈ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ ਹੈ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਤੇ ਬਾਅਦ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ। ਸਾਡਾ ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਤੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤਾਂ ਉਹਨਾਂ ਕਰਨੀ ਹੈ। ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ ਇੱਕ ਮਿੰਟ ਵਾਸਤੇ, ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਹਾਂ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ? ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ, ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗਾਈਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ, ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉਸ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ,
ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਛ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ। ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ, ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ। ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ।
ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਦੇਣੀ, ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਦੀ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ, ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਰੀਏ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਧਿਰਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ, ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਆ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਅਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾफ़ੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ। ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ 'ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਅਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ।
ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ-ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ। 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀ? ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਹਕੂਮਤ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਤਾ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸਾ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ। ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ, ਅਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ। ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਹੁਕਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮੁਹਾਲੀ ਦੇ ਵਿੱਚ ਲੱਗਾ ਹੋਇਆ, ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ ਇੱਕ ਮਤਾ ਬਣ ਗਿਆ, ਮਤੇ ਦੇ ਉੱਤੇ ਸੰਘਰਸ਼ ਕੋਈ ਕਰਨ ਆ ਸਕਦਾ ਹੈ। ਇਸੇ ਤਰੀਕੇ ਨਾਲ ਪੰਥ ਇੱਕ ਗੁਰਮਤਾ ਕਰਕੇ ਇੱਕ ਕਾਨੂੰਨ ਬਣਾ ਲੇ, ਇੱਕ ਸੰਵਿਧਾਨ ਆਪਣਾ ਬਣਾਵੇ ਹੈ, ਉਸ ਦੇ ਤਹਿਤ ਸੰਘਰਸ਼ ਕਰਨ ਵਾਲਾ ਬੰਦਾ ਬਦਲ ਸਕਦਾ, ਪਰ ਕਾਨੂੰਨ ਤਾਂ ਨਹੀਂ ਨਾ ਬਦਲਦਾ। ਅੱਜ ਕੋਈ ਲੀਡਰ ਬਦਲ ਜੂਗਾ ਪਰ ਕਾਨੂੰਨ ਉਹ ਰਹਿੰਦਾ, ਕੋਈ ਪੁਲਿਸ ਵਾਲਾ ਬਦਲ ਜੂ, ਕਾਨੂੰਨ ਉਹ ਰਹਿੰਦਾ। ਸੋ ਇਸੇ ਕਰਕੇ ਆਪਾਂ ਬੰਦਿਆਂ 'ਤੇ ਟੇਕ ਨਹੀਂ ਰੱਖਣੀ, ਨਾ ਮੇਰੇ 'ਤੇ ਨਾ ਕਿਸੇ ਹੋਰ 'ਤੇ। ਆਪਾਂ ਇੱਕ ਢਾਂਚਾ ਖੜਾ ਕਰਨਾ ਹੈ, ਜਿਹੜਾ ਢਾਂਚਾ ਚੱਲਦਾ ਰਹੇ, ਸਾਡੇ ਜਾਣ ਪਿੱਛੋਂ ਵੀ ਚੱਲਦਾ ਰਹੇ, ਉਹ ਆਪਣਾ ਕੰਮ ਕਰਦਾ ਰਹੇ। ਕੀ ਲੱਗਦਾ ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਨਹੀਂ ਦਿੱਤਾ, ਕਿਉਂ ਨਹੀਂ ਪਹਿਰਾ? ਸਾਡਾ 1.5-2 ਲੱਖ ਨੌਜਵਾਨ ਸ਼ਹੀਦੀ ਪਾ ਗਿਆ ਇਸ ਗੱਲ ਦੇ ਉੱਤੇ, ਹੋਰ ਪਹਿਰਾ ਦੇਣਾ ਕੀ ਹੁੰਦਾ?
ਉਸ ਤੋਂ ਬਾਅਦ 'ਚ ਸਾਰਾ ਮਾਝਾ ਇਲਾਕਾ ਖਾਲੀ ਹੋ ਗਿਆ, ਸ਼ਹੀਦੀਆਂ ਪਾ ਗਿਆ। ਅੱਜ ਵੀ 6 ਜੂਨ ਨੂੰ ਨੌਜਵਾਨ ਜਾਂਦੇ ਨੇ, ਜਿਹੜੇ ਤੀਜੀ ਚੌਥੀ ਪੀੜ੍ਹੀ ਹੈ ਜਿਹੜੇ ਉਸ ਤੋਂ ਬਾਅਦ ਜੰਮੇ ਨੇ ਸਾਰੇ ਵਰਤਾ ਖਾੜਕੂਬਾਦ ਤੋਂ ਬਾਅਦ ਅੱਜ ਵੀ ਸੰਤਾਂ ਨੂੰ ਆਪਣਾ ਆਈਡਲ ਮੰਨਦੇ ਨੇ, ਹੀਰੋ ਮੰਨਦੇ ਨੇ। ਹੋਰ ਪਹਿਰਾ ਦੇਣਾ ਕੀ ਹੁੰਦਾ? ਇਹ ਨਹੀਂ ਹੁੰਦਾ ਵੀ ਇਹ ਜਿਹੜੀ ਗੱਲ ਕਹੀ ਗਈ ਆ ਉਹ ਇੱਕ ਦਿਨ 'ਚ ਲਾਗੂ ਹੋ ਜਾਣੀ ਹੈ। ਕੌਮਾਂ ਹਜ਼ਾਰਾਂ ਸਾਲ ਆਜ਼ਾਦੀ ਦਾ ਸੰਘਰਸ਼ ਕਰਦੀਆਂ ਰਹਿੰਦੀਆਂ ਨੇ, ਫਿਰ ਆਜ਼ਾਦੀ ਪ੍ਰਾਪਤ ਹੁੰਦੀ ਹੈ। ਆਪਾਂ ਇਹ ਗੱਲ ਨਾਲ ਲੋਕਾਂ ਨੂੰ ਦੋਸ਼ ਨਾ ਦਈਏ। ਹਾਂ, ਇਹ ਜ਼ਰੂਰ ਹੈ ਜਿਹੜੇ ਸਿੱਖਾਂ ਦੇ ਮੋਹਰੀ ਬਣੇ ਆਗੂ ਸੀ ਉਹਨਾਂ ਨੇ ਸਮਝੌਤੇ ਕੀਤੇ, ਉਹਨਾਂ ਨੇ ਕੌਮ ਦੇ ਹੱਕ ਵੇਚੇ ਨੇ, ਪਰ ਸੰਗਤਾਂ ਨੇ ਕਦੇ ਪਿੱਠ ਨਹੀਂ ਵਿਖਾਈ। ਅੱਜ ਵੀ ਨੌਜਵਾਨ ਜਿਹੜੇ ਨੇ ਕੁਰਬਾਨੀ ਕਰਨ ਨੂੰ ਤਿਆਰ ਰਹਿੰਦੇ ਆ, ਬਸ਼ਰਤੇ ਕੋਈ ਬੰਦਾ ਆਪ ਅੱਗੇ ਲੱਗਣ ਵਾਲਾ ਹੋਵੇ। ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਜਿਹੜੀ ਅਕਾਲੀ ਦਲ ਮੋਰਚਿਆਂ 'ਚੋਂ ਨਿਕਲੀ ਅਕਾਲੀ ਦਲ ਸੀ, ਉਹ ਅਕਾਲੀ ਦਲ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਕਿਉਂਕਿ ਅੱਜ ਵੀ ਇੱਥੇ ਕਾਨਫਰੰਸ ਹੋਈ ਹੈ ਇੱਕ ਅਕਾਲੀ ਦਲ ਦੀ। ਦੇਖੋ, ਅਕਾਲੀ ਦਲ ਉਹਨਾਂ ਚਿਰ ਜਿੰਨਾ ਚਿਰ ਅਕਾਲੀ ਰਾਜਨੀਤੀ ਕਰਦਾ ਹੈ। ਅੱਜ ਅਕਾਲੀ ਦਲ ਅਕਾਲੀ ਰਾਜਨੀਤੀ ਛੱਡ ਕੇ ਆਪਣਾ ਚੰਮ ਬਚਾਉਣ ਦੀ ਰਾਜਨੀਤੀ ਕਰ ਰਿਹਾ, ਆਪਣੇ ਗੁਨਾਹਾਂ ਨੂੰ ਲੁਕਾਉਣ ਦੀ ਰਾਜਨੀਤੀ ਕਰ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਅਕਾਲੀ ਮੰਨਦਾ ਹੀ ਨਹੀਂ। ਅਕਾਲੀ ਸ਼ਬਦ ਬੜਾ ਪਵਿੱਤਰ ਹੈ। ਅਕਾਲੀ ਕਿਸੇ ਸਮੇਂ ਅਕਾਲੀ ਫੂਲਾ ਸਿੰਘ ਨੂੰ ਕਿਹਾ ਜਾਂਦਾ ਸੀ, ਜਿਹੜੇ ਅਕਾਲ ਦੇ ਭੈ 'ਚ ਹੁੰਦੇ, ਕਿਸੇ ਹੋਰ ਦਾ ਭੈ ਨਹੀਂ ਮੰਨਦੇ, ਅਕਾਲ ਤੋਂ ਬਿਨਾਂ ਕਿਸੇ ਦੇ ਅਧੀਨਗੀ ਨਹੀਂ ਕਬੂਲਦੇ। ਇਹ ਤਾਂ ਕਦੀ ਕਿਸੇ ਦੀ ਅਧੀਨਗੀ ਕਦੀ ਕਿਸੇ ਦੀ ਅਧੀਨਗੀ ਕਬੂਲੀ ਫਿਰਦੇ ਨੇ। ਇਹਨਾਂ ਨੇ ਸਿੱਖਾਂ ਦੀ ਬੜੀ ਪਾਰਟੀ ਨੂੰ ਪਹਿਲਾਂ ਪੰਜਾਬੀ ਪਾਰਟੀ ਬਣਾਇਆ, ਫਿਰ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ BJP ਨਾਲ ਮਰਜ ਕਰਕੇ ਤੇ ਇਹਨਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ ਸਾਰੇ ਢਾਂਚੇ ਦਾ, SGPC ਤੋਂ ਲੈ ਕੇ ਹਰ ਚੀਜ਼ ਦਾ। ਹੁਣ ਸਾਡੇ ਸਾਹਮਣੇ ਇਹ ਸਵਾਲ ਖੜਾ ਹੋ ਗਿਆ ਵੀ ਉਹਨਾਂ ਦੁੱਧ 'ਚ ਪਾਈ ਮੱਖੀਆਂ ਨੂੰ ਕੱਢ ਕੇ ਇਹਨਾਂ ਨੂੰ ਸੁੱਟਿਆ, ਹੁਣ ਫਿਰ ਇਹਨਾਂ ਨੂੰ ਸਦਾ ਪੰਥ ਚੇਤਾ ਆ ਜਾਵੇ। ਪਰ ਇਹਨਾਂ ਦੀ ਮਨਸ਼ਾ ਕੀ ਹੈ? ਜੇ ਕੁਰਸੀ ਤੇ ਬੈਠਿਆਂ ਨੂੰ ਪੰਥ ਦਾ ਚੇਤਾ ਭੁੱਲ ਜਾਂਦਾ, ਕੁਰਸੀ ਤੋਂ ਲੱਥ ਕੇ ਚੇਤਾ ਆਉਂਦਾ, ਤਾਂ ਫਿਰ ਬੰਦੇ ਦੀ ਮਨਸ਼ਾ ਸਾਫ਼ ਨਹੀਂ ਹੋ ਸਕਦੀ। SGPC ਦੇ ਪ੍ਰਧਾਨ ਦੇ ਵੱਲੋਂ ਵੀ ਕਾਫੀ ਜਿਹੜੇ ਕਿ ਬਿਆਨ ਦਿੱਤੇ ਗਏ। ਤੁਸੀਂ ਆਪਦਾ ਇੱਕ ਵਫਦ ਭੇਜਿਆ ਸੀਗਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ। SGPC ਦਾ ਪ੍ਰਧਾਨ ਕਹਿੰਦਾ ਇਹ ਨਜ਼ਰ ਆਇਆ ਕਿ ਉੱਥੇ ਸਿਕਿਉਰਿਟੀ ਗਾਰਡਾਂ ਦੀ ਗਲਤੀ ਸੀ, ਇਸੇ ਕਰਕੇ ਉੱਥੇ ਜਿਹੜਾ ਕਿ ਵਿਵਾਦ ਖੜਾ ਹੋਇਆ। ਨਹੀਂ, ਉਹ ਤਾਂ ਬਿਲਕੁਲ ਠੀਕ ਹੈ ਜੀ। ਜਿਹੜੇ SGPC ਜਾਂ ਅਕਾਲੀ ਦਲ ਵਾਲੇ ਆ, ਇਹ ਕਦੇ ਵੀ ਬਿਹਾਰੀਆਂ ਦੀ ਜਾਂ ਪ੍ਰਵਾਸੀਆਂ ਦੀ ਗਲਤੀ ਥੋੜ੍ਹੀ ਕੱਢ ਸਕਦੇ। ਇਹਨਾਂ ਆਪਣੇ ਬੰਦਿਆਂ ਦੀ ਗਲਤੀ ਕੱਢਣੀ ਹੈ। ਇਹਨਾਂ ਨੂੰ ਉਹ ਜਮਨਾ ਪਾਰ ਵਾਲੇ ਬੰਦੇ ਵੈਸੇ ਹੀ ਜ਼ਿਆਦਾ ਚੰਗੇ ਲੱਗਦੇ ਨੇ। ਇਹਨਾਂ ਨੂੰ ਤੇ ਉਹ ਪੱਗਾਂ ਸਾਡੀਆਂ ਲੱਥਣ, ਸ਼ਰਾਬਾਂ ਪੀ ਕੇ ਉਹ ਨੱਚਣ, ਉਹ ਇਹ ਕਹਿਣ ਵੀ ਪੰਜਾਬ ਨੂੰ ਸ਼ਮਸ਼ਾਨ ਬਣਾ ਦਿਆਂਗੇ ਵੀਡੀਓ ਦੇ ਵਿੱਚ, ਤੇ ਇਹ ਆ ਜਾ ਕੇ ਕਹਿਣ ਵੀ ਸਿਕਿਉਰਿਟੀ ਗਾਰਡਾਂ ਦੀ ਮਾਰ ਵੀ ਸਿਕਿਉਰਿਟੀ ਗਾਰਡਾਂ ਨੂੰ ਪਵੇ, ਗਲਤੀ ਵੀ ਉਹਨਾਂ ਦੀ ਹੈ। ਸਿਕਿਉਰਿਟੀ ਗਾਰਡ ਆਪਣੀ ਡਿਊਟੀ ਨਾ ਕਰਨ, ਉਹ ਸ਼ਰਾਬ ਅੰਦਰ ਜਾਣ ਦੇਣ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ, ਉੱਥੇ ਜਿਹੜੀਆਂ ਪਿਚਕਾਰੀਆਂ ਪਾਨ ਖਾ ਕੇ ਮਾਰਦੇ ਨੇ ਉਹ ਬਰਦਾਸ਼ਤ ਕਰੀ ਜਾਣ। ਸੋ ਇਸ ਕਰਕੇ ਇਹ ਤੇ ਉੱਤੋਂ ਜੋ ਹੁਕਮ ਆਉਂਦਾ ਉਹ ਬਿਆਨ ਦੇ ਦਿੰਦੇ ਨੇ। ਕੋਈ ਬਿਆਨ ਅਣਖ ਵਾਲਾ ਗੈਰਤ ਵਾਲਾ ਕੋਈ ਦਿੱਤਾ ਹੋਵੇ ਫਿਰ ਤੇ ਵੱਖਰੀ ਗੱਲ। ਜਥੇਦਾਰ ਖਾਲਸਾ ਸਾਹਿਬ ਬਿਆਨ ਦੇ ਰਿਹਾ ਵੀ ਆਪਾਂ ਨੂੰ ਪ੍ਰਵਾਸੀਆਂ ਨੂੰ ਕੱਢਣਾ ਚਾਹੀਦਾ ਹੈ, ਇਹ ਬਿਆਨ ਉਲਟਾ ਦੇ ਰਹੇ, ਫਿਰ ਕੋਆਰਡੀਨੇਸ਼ਨ ਕਿੱਥੇ ਹੈ? ਕਿਹਨੂੰ ਆਪਾਂ ਸਹੀ ਮੰਨੀਏ, ਕਿਹਨੂੰ ਗਲਤ ਮੰਨੀਏ? ਇਹ ਅਕਾਲ ਤਖਤ ਸਾਹਿਬ ਤੋਂ ਬਾਹਰ ਹੀ ਹੋ ਕੇ ਚੱਲ ਰਹੇ ਨੇ। SGPC ਦੀਆਂ ਜਿਹੜੀਆਂ ਚੋਣਾਂ ਨੇ ਉਸ ਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ। ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ ਕਿ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ, ਤੁਸੀਂ ਵੀ ਕਹਿੰਦੇ ਹੋ SGPC ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਕੀ ਲੱਗਦਾ ਵੀ SGPC ਜਿਹੜੀ ਕਿ ਜੇ ਬਦਲੀ ਜਾਊ ਤਾਂ ਸਾਰਾ ਜਿਹੜਾ ਢਾਂਚਾ ਉਹ ਬਦਲਿਆ ਜਾਊਗਾ? ਨਹੀਂ, ਦੇਖੋ, ਚੋਣਾਂ ਹੋਣਾ ਇੱਕ ਵੱਖਰਾ ਵਿਸ਼ਾ। ਢਾਂਚਾ ਬਦਲੇ ਨਾ ਬਦਲੇ, ਚੋਣਾਂ ਕਿਉਂ ਨਹੀਂ ਹੋ ਰਹੀਆਂ? ਢਾਂਚਾ ਨਹੀਂ ਬਦਲਦਾ। ਹੁਣ ਇੱਥੇ ਢਾਂਚਾ ਹਿੰਦੁਸਤਾਨ ਦਾ ਨਹੀਂ ਬਦਲ ਰਿਹਾ, ਤੇ ਇਹਦਾ ਅਰਥ ਹੈ ਵੀ ਚੋਣਾਂ ਰੁਕ ਗਈਆਂ ਨੇ, ਉਹ ਕਰਾਈ ਜਾ ਰਹੇ ਨੇ ਨਾ। ਸੋ ਇਸ ਕਰਕੇ ਸਿੱਖਾਂ ਦੀ ਸੰਸਥਾ ਵੇ, ਮੈਂ ਤੇ ਮੇਰਾ ਸਵਾਲ ਹੈ ਵੀ ਇਹਦੀ ਸੰਸਥਾ ਦਾ, ਸਾਡੀ ਦੀ ਸੰਸਥਾ ਦਾ ਕੰਟਰੋਲ ਜਿਹੜਾ ਵਾ ਉਹ ਹਿੰਦੁਸਤਾਨ ਦੀ ਹਕੂਮਤ ਕੋਲ ਕਿਉਂ ਹੋਵੇ? ਅਸੀਂ ਚੋਣਾਂ ਕਰਾਈਏ ਨਾ ਕਰਾਈਏ, ਸਰਬਸੰਮਤੀ ਕਰੀਏ, ਉਹ ਸਿੱਖਾਂ ਦੇ ਹੱਥ 'ਚ ਫੈਸਲਾ ਹੋਣਾ ਚਾਹੀਦਾ। ਸਵਾਲ ਇਸ ਗੱਲ 'ਤੇ ਨਹੀਂ ਵੀ ਚੋਣਾਂ ਹੋਣ ਤੋਂ ਬਾਅਦ ਕੀ ਹੋਊਗਾ, ਸਵਾਲ ਇਹ ਵੀ ਚੋਣਾਂ ਕਿਉਂ ਨਹੀਂ ਹੋ ਰਹੀਆਂ। ਇਹ ਤਾਂ ਘੱਟੋ ਘੱਟ ਅਧਿਕਾਰ ਇਹਨਾਂ 'ਤੇ ਹੈਗਾ ਨਾ ਵੀ ਅਸੀਂ ਚੋਣੀਏ। ਗਲਤ ਚੁਣ ਲਈਏ, ਬੰਦਾ ਸਹੀ ਚੁਣ ਲਈ ਤਾਂ ਵੱਖਰਾ ਵਿਸ਼ਾ ਹੈ। ਗੱਲ ਇਹ ਵੀ ਚੋਣਾਂ ਕਿਉਂ ਹੁਣ ਆਪਾਂ ਪਹਿਲੀ ਸਰਕਾਰ ਤੋਂ ਬਾਅਦ ਇਹ ਸਰਕਾਰ ਚੁਣੀ ਗਈ, ਹੁਣ ਇਹ ਵੀ ਗਲਤ ਆ। ਅਗਲੀ ਵਾਰ ਵੋਟਾਂ ਨਹੀਂ ਪੈਣੀਆਂ। ਅਗਲੀ ਵਾਰ ਕੋਈ ਕਹੇ ਵੀ ਆਪਾਂ ਸਹੀ ਬੰਦਾ ਤਾਂ ਚੁਣਦੇ ਨਹੀਂ, ਵੋਟਾਂ ਕਾਹਤੋਂ ਪਾਉਣੀਆਂ? ਕੋਈ ਇਹ ਪੁੱਛੇ ਵੀ ਵੋਟਾਂ ਤਾਂ ਪਵਾਵਾਂਗੇ, ਇਲੈਕਸ਼ਨ ਤਾਂ ਕਰਾਵਾਂਗੇ ਜੇ ਸਹੀ ਬੰਦਾ ਪਹਿਲਾਂ ਤੁਸੀਂ ਤਿਆਰ ਕਰੋ। ਇਹ ਜਿਹੜੇ ਪ੍ਰੀਮੈਚਿਓਰ ਸਵਾਲ ਹੁੰਦੇ ਆ ਨਾ, ਇਹ ਸਹੀ ਨਹੀਂ ਹੈਗੇ। ਇਹ ਸਵਾਲ ਕੌਮਾਂ ਨੂੰ ਆਪ ਨਹੀਂ ਕਰਨੇ ਚਾਹੀਦੇ, ਆਪਣੇ ਪੈਰ 'ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਤੁਸੀਂ ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ, ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। ਇੱਕ ਦੋ ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਇਸ ਵਿਸ਼ੇ ਦੇ ਉੱਪਰ। ਤੁਸੀਂ ਕਿੰਨੀ ਵਾਰ ਸਾਡੇ ਕੋਲ ਆਏ ਜੋ, ਤੁਹਾਨੂੰ ਬਿਨਾਂ ਤੁਸੀਂ ਸਮਾਂ ਮੰਗਿਆ ਤੁਹਾਨੂੰ ਤਾਂ ਵੀ ਸਮਾਂ ਮਿਲਿਆ। ਅੱਜ ਤੱਕ ਇੱਦਾਂ ਹੋਇਆ ਵੀ ਤੁਹਾਨੂੰ ਬਿਨਾਂ ਇੰਟਰਵਿਊ ਤੋਂ ਮੋੜਿਆ ਹੋਵੇ ਕਿਸੇ ਨੇ? ਪਰ ਜੋੜ ਮੇਲੇ ਦੇ ਉੱਤੇ ਆਣ ਕੇ ਮਰਿਆਦਾ ਨੂੰ ਨਾ ਸਮਝਣਾ। ਹੁਣ ਆਪਾਂ ਜਿਹੜੇ ਕੰਮ ਪਹਿਲਾਂ ਤੋਂ 10 ਦਿਨਾਂ ਤੋਂ ਪਲਾਨ ਕਰੀ ਫਿਰਦੇ ਉਹ ਪਹਿਲਾਂ ਕਰੀਏ, ਜਾਂ ਇੱਕ ਰੈਂਡਮ ਇੰਟਰਵਿਊ ਪਹਿਲਾਂ ਕਰਨ ਤੁਰ ਪਈਏ? ਸਵਾਲ ਵੀਰ ਦੇ ਵਿੱਚ ਇਹ ਸੱਚਾਈ ਨਹੀਂ ਹੈਗੀ ਵੀ ਵੀਰ ਦੇ ਵਿੱਚ ਮੀਡੀਆ ਕਵਰ ਕਰਨੀ ਆਇਆ। ਕਿਸੇ ਨੇ ਕਿੰਨੇ ਧੱਕੇ ਮਾਰ ਕੇ ਘਲਾਇਆ ਸੀ ਵੀਰ ਦੇ ਵਿੱਚੋਂ? ਕਿਸੇ ਨੂੰ ਨਹੀਂ। ਜਿਹੜੇ ਚੈਨਲ ਆ ਰਹੇ ਸੀ ਉਹਨਾਂ ਨਾਲ ਸਾਡੀ ਕਿਹੜਾ ਕੋਈ ਨਿੱਜੀ ਸਾਂਝ ਹੈ? ਉਹ ਵੀ ਤਾਂ ਆਪ ਆਏ ਨਾ,
ਉਹਨਾਂ ਦਾ ਰਿਸਕ ਲਿਆ ਚੈਨਲ ਉੱਡਣ ਦਾ। ਸੋ ਇਸ ਕਰਕੇ ਇਹ ਜਿਹੜਾ ਨੌਜਵਾਨ ਫੋਟੋ ਖਿੱਚ ਰਿਹਾ, ਜਦੋਂ ਉੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਚਲਾ ਕੇ ਮਾਰਿਆ ਜਾਂ ਨਹੀਂ ਮਾਰਿਆ ਤਾਂ ਗੱਲ ਵਧਾਉਣ ਵਾਲੀ ਗੱਲ ਹੁੰਦੀ ਹੈ। ਇੱਥੇ ਮਨਾ ਕੀਤਾ ਗਿਆ ਵੀ ਫੋਟੋ ਨਹੀਂ ਖਿੱਚਣੀ, ਕੋਈ ਕਾਨੂੰਨ ਕਾਇਦਾ ਬਣਿਆ ਕਿਸੇ ਚੀਜ਼ ਦਾ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਕੰਮ ਕਰਨੇ ਨਹੀਂ ਕਰਨੇ। ਹੁਣ ਇੱਥੇ ਅੰਦਰ ਇਹਦੇ ਆਪਾਂ ਬਾਹਰ ਕਨਾਤ ਕੀਤੀ ਹੈ, ਇਹਦੇ ਅੰਦਰ ਜੇ ਪਹਿਰੇਦਾਰ ਬੇਨਤੀ ਕਰਦੇ ਆ ਵੀ ਆਪਾਂ ਫੋਟੋ ਨਹੀਂ ਖਿੱਚਣੀ, ਤੇ ਕਿਉਂ ਆਪਾਂ ਇਹ ਕੰਮ ਸੁਣਦੇ ਨਹੀਂ ਕਿਸੇ ਦੀ ਗੱਲ? ਫਿਰ ਜਦੋਂ ਫੋਨ ਫੜਿਆ ਜਾਊਗਾ ਫਿਰ ਕੀ, ਫਿਰ ਆਪਾਂ ਚੰਗੇ ਰਵਾਂਗੇ? ਫਿਰ ਇਸ ਕਰਕੇ ਨਾ ਗੱਲ ਪਤਾ ਕੀ ਹੈ, ਸ਼ਿਕਾਇਤਕਰਤਾ ਬਣਨ ਤੋਂ ਪਹਿਲਾਂ ਆਪਾਂ ਆਪਣੇ ਵੱਲ ਵੀ ਵੇਖੀਏ। ਇੱਥੇ 100 ਕਿਸਮ ਦੇ ਰੁਝੇਵੇਂ ਨੇ ਅੰਦਰ। ਤੁਸੀਂ ਗਏ ਸਮਾਗਮ ਦਾ, ਅਸੀਂ ਕਿਸੇ ਨੂੰ ਅਲਾਓ ਨਹੀਂ ਕਰਦੇ। ਅੱਜ ਤੁਸੀਂ ਸਾਰੇ ਗਏ, ਸਾਰੇ ਨੇ ਆਪਣਾ ਜੋ ਅਸੀਂ ਗੱਲਬਾਤ ਸੰਗਤ ਨਾਲ ਕੀਤੀ ਤੁਸੀਂ ਰਿਕਾਰਡ ਕੀਤੀ ਹੋਣੀ ਹੈ, ਜਿਹਨੇ ਕੀਤੀ ਨਹੀਂ ਕੀਤੀ ਅਸੀਂ ਰੋਕਿਆ ਨਹੀਂ ਕਿਸੇ ਨੂੰ। ਹੁਣ ਉਸ ਤੋਂ ਬਾਅਦ 'ਚ ਇੰਟਰਵਿਊ ਜੇ ਤੇ ਕੋਈ ਬੰਦਾ ਸਾਡੇ ਨਾਲ ਕੁਛ ਚੈਨਲ ਪਹਿਲਾਂ ਦੀ ਗੱਲਬਾਤ ਕਰਕੇ ਆਏ 3 ਦਿਨ ਪਹਿਲਾਂ, ਉਹਨਾਂ ਨੂੰ ਟਾਈਮ ਦੇਣਾ ਸਾਡਾ ਪਹਿਲਾਂ ਫਰਜ਼ ਹੈ। ਜਿਹੜੀ ਅਨਸਕੈਜੂਅਲ ਇੰਟਰਵਿਊ ਹੈ ਉਹ ਅਸੀਂ ਇਹੋ ਹੀ ਬੇਨਤੀ ਕਰਦੇ ਵੀ ਭਾਈ ਇੰਤਜ਼ਾਰ ਕਰੋ, ਜਦੋਂ ਸਮਾਂ ਲੱਗ ਗਿਆ ਤੁਰੇ ਫਿਰਦੇ ਹਾਂ ਆਪਾਂ ਤੁਹਾਡੇ ਨਾਲ ਕਰ ਲਵਾਂਗੇ। ਪਰ ਮੈਨੂੰ ਐਂ ਲੱਗਦਾ ਵੀ ਇਸ ਗੱਲ ਦੇ ਵਿੱਚ ਸੰਗਤਾਂ ਨੂੰ ਉਤੇਜਿਤ ਕਰਨਾ, ਭੜਕਾਉਣਾ, ਇੱਥੇ ਤੁਸੀਂ ਦੱਸੋ ਮੈਨੂੰ ਵੀ ਜਦੋਂ ਆਪਾਂ ਫੋਟੋਆਂ ਤੋਂ ਮਨਾ ਕਰਦੇ ਹਾਂ, ਇਹ ਸੰਭਵ ਹੈਗਾ ਵੀ ਆਪਾਂ ਹਰ ਇੱਕ ਬੰਦੇ ਨਾਲ ਫੋਟੋ ਖਿਚਾ ਸਕੀਏ? ਇਸੇ ਕਰਕੇ ਤੁਹਾਡੇ ਨਾਲ ਇਹ ਜਿਹੜੀ ਗੱਲਬਾਤ ਆ, ਕਿਉਂਕਿ ਸਾਨੂੰ ਬਾਹਰ ਮਿਲੇ ਸੀ, ਉਹ ਕਹਿ ਰਹੇ ਸੀ, ਕਹਿੰਦੇ ਕਿ ਇਹ ਸਵਾਲ ਜ਼ਰੂਰ ਰੱਖਿਓ, ਕਹਿੰਦੇ ਭਾਈ ਸਾਹਿਬ ਨੂੰ, ਕਹਿੰਦੇ ਪੁੱਛਿਓ ਜ਼ਰੂਰ, ਕਹਿੰਦੇ ਕਿ ਇਸ ਗੱਲ ਦਾ ਕੀ ਮਤਲਬ ਸੀਗਾ। ਉਹਨਾਂ ਨੇ ਬਾਹਰ ਲੋਕਾਂ ਨੇ ਕਿਹਾ ਕਿ ਸਾਡਾ ਫੋਨ ਜਿਹੜੇ ਦਾ ਫੜਿਆ ਗਿਆ ਉਸੇ ਨੌਜਵਾਨ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ। ਨੌਜਵਾਨ ਨੂੰ ਬੁਲਾਓ ਤੁਸੀਂ, ਮੈਂ ਪੁੱਛ ਲੈਣਾ ਵੀ ਦੇਖੋ, ਇੱਕ ਆਪਾਂ ਜਦੋਂ ਕੋਡ ਆਫ ਕੰਡਕਟ ਤੈਅ ਕਰ ਲਿਆ ਵੀ ਆਪਾਂ ਆਹ ਕੰਮ ਕਰਨਾ ਨਹੀਂ ਕਰਨਾ, ਹੁਣ ਇੱਕ ਕਾਨੂੰਨ ਬਣ ਜਾਵੇ ਵੀ ਆਪਾਂ ਜਦੋਂ ਕਿਸੇ ਆਫਿਸ ਦੇ ਅੰਦਰ ਜਾਂਦੇ ਆਪਾਂ ਫੋਨ ਨਹੀਂ ਵਰਤਣਾ। ਉੱਥੇ ਵਰਤਦੇ ਆਪਾਂ, ਅਸੀਂ ਕਿਹਾ ਦਰਬਾਰ ਦੇ ਅੰਦਰ ਜਾ ਕੇ ਫੋਨ ਨਹੀਂ ਵਰਤਣਾ। ਇਹ ਕਾਨੂੰਨ, ਇਹਨੂੰ ਕਾਨੂੰਨ ਨਹੀਂ ਨਾ ਮੰਨਦੇ। ਅਸੀਂ ਧਰਮ ਦੀ ਜਿੱਥੇ ਵੀ ਗੱਲ ਚੱਲਦੀ ਹੈ ਅਸੀਂ ਉਹਨੂੰ ਛਿੱਕੇ ਟੰਗਣਾ ਚਾਹੁੰਦੇ ਹਾਂ। ਅਸੀਂ ਤਾਂ ਇਹ ਵੀ ਬੇਨਤੀ ਕੀਤੀ ਵੀ ਇੱਥੇ ਸਪੀਕਰ ਨਾ ਵਜਾਓ ਉੱਚੀ ਉੱਚੀ। ਹੁਣ ਜਿਹੜਾ ਵਜਾ ਰਿਹਾ ਜੇ ਕੱਲ੍ਹ ਨੂੰ ਤਾਂ ਸਪੀਕਰ ਲਾ ਲਈਏ ਫਿਰ ਉਹ ਸ਼ਿਕਾਇਤ ਕਰੇ ਵੀ ਸਾਡਾ ਸਪੀਕਰ ਲਾ ਲਿਆ ਜੀ। ਗੱਲ ਇਹ ਹੈ ਵੀ ਅਸੀਂ ਫੋਨ ਤੋਂ ਇਹ ਬੇਨਤੀ ਕਰਦੇ ਹਾਂ ਵੀ ਕਿਸੇ ਮੌਕੇ ਦੇ ਉੱਤੇ ਕੋਈ ਗੱਲ ਚੱਲ ਰਹੀ ਹੁੰਦੀ ਹੈ, ਇਹਨਾਂ ਨੂੰ ਜੇਬਾਂ 'ਚ ਪਾ ਕੇ ਰੱਖਿਆ ਕਰੋ। ਹੁਣ ਫੋਟੋਆਂ ਤੋਂ ਜਾਂ ਤਾਂ ਚੇਚੀ ਕਿਸੇ ਨੇ ਖਿਚਾਲੀ, ਕਿਸੇ ਨੇ ਨਹੀਂ ਖਿਚਾਲੀ, ਫਿਰ ਤਾਂ ਕੋਈ ਤੁੱਕ ਬਣਦੀ ਹੈ। ਜਿਹੜੇ ਅੰਮ੍ਰਿਤ ਛਕ ਕੇ ਆਏ ਬੰਦੇ ਸਿੰਘ ਅੱਜ, ਉਹਨਾਂ ਨਾਲ ਖਿਚਵਾਈ ਹੈ ਫੋਟੋ। ਹੁਣ ਦੂਜਾ ਬੰਦਾ ਵੇਖ ਕੇ ਕਵੇ ਨਹੀਂ ਮੇਰੇ ਨਾਲ ਵੀ ਖਿਚਾ ਲਓ ਜੀ, ਪਰ ਇਹ ਨਹੀਂ ਵੀ ਸਾਡੇ 'ਚ ਕੋਈ ਹੰਕਾਰ ਹੈ, ਕੋਈ ਹਉਮੈ ਇਸ ਗੱਲ ਦੇ ਵਿੱਚ। ਪਰ ਇਹ ਆ ਵੀ ਕੀ ਇਹ ਸੰਭਵ ਹੈ ਵੀ ਸਾਰੇ ਜਾਣਿਆਂ ਨਾਲ ਆਪਾਂ ਨਿੱਜੀ ਤੌਰ 'ਤੇ ਫੋਟੋ ਖਿਚਾ ਸਕੀਏ? ਜੇ ਤਾਂ ਸੰਭਵ ਹੈ ਫਿਰ ਤਾਂ ਚਲੋ ਆਪਾਂ ਗੱਲ ਕਰ ਲੈਂਦੇ ਹਾਂ, ਸਾਰਿਆਂ ਨਾਲ ਬਹਿ ਜਾਂਦੇ ਹਾਂ, ਫਿਰ ਆਪਾਂ ਬਾਕੀ ਸਾਰੇ ਕੰਮ ਛੱਡ ਦਿੰਦੇ ਹਾਂ, ਕੰਮ ਕਰਨ ਲੱਗ ਪੈਂਦੇ ਹਾਂ। ਕੀ ਜ਼ਰੂਰੀ ਕੀ ਹੈ? ਆਪਣਾ ਸੰਗਤਾਂ ਦੇ ਵਿੱਚ ਵਿਚਰਨਾ, ਸੰਗਤਾਂ ਨਾਲ ਗੱਲਬਾਤ ਕਰਨਾ, ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਾ ਜ਼ਰੂਰੀ ਹੈ ਕਿ ਕੋਈ ਨਿੱਜੀ ਤਸਵੀਰਾਂ ਜ਼ਰੂਰੀ ਹਨ? ਇਹ ਆਪਾਂ ਤੈਅ ਕਰੀਏ ਬੈਠ ਕੇ। ਅਤੇ ਮੈਨੂੰ ਤਾਂ ਐਂ ਲੱਗਦਾ ਵੀ ਜਿੰਨਾ ਮੈਂ ਸਵਾਲ ਕਰਦਾ ਵਾਂ ਦੁਬਾਰਾ ਹੁਣ ਫਿਰ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵਹੀਰ 'ਚੋਂ? ਇੱਕ ਕੋਈ ਚੈਨਲ ਦੱਸੇ ਵੀ ਨਹੀਂ ਸਾਨੂੰ ਵੜ ਨਹੀਂ ਦਿੱਤਾ ਜੀ ਉੱਥੇ। ਕੋਈ ਇੱਕ ਚੈਨਲ ਦੱਸੇ ਜਿਹਨੇ ਵਹੀਰ ਕਿਉਂ ਨਹੀਂ ਕਵਰ ਕੀਤੀ? ਸਵਾਲ ਹੈ ਮੇਰਾ ਸਾਰੇ ਪੰਜਾਬ ਦੇ ਮੀਡੀਆ ਨੂੰ। ਸਰਕਾਰ ਦਾ ਆਰਡਰ ਆਇਆ ਸੀ, ਤੁਹਾਨੂੰ ਸਾਰਿਆਂ ਨੂੰ ਆਇਆ ਸੀ ਸਰਕਾਰ ਦਾ ਆਰਡਰ ਵੀ ਵਹੀਰ ਕਵਰ ਨਹੀਂ ਕਰਨੀ, ਔਰ ਮੇਰੇ ਕੋਲ ਬਕਾਇਦਾ ਇਹਨਾਂ ਗੱਲਾਂ ਦੇ ਸਬੂਤ ਨੇ। ਮੀਡੀਆ ਨੂੰ ਫਿਰ ਕਿੱਥੇ ਖੜਾ ਦੇਖਦੇ ਹੋ? ਕਿਉਂਕਿ ਮੀਡੀਆ ਜਿਹੜਾ ਕਵਰ ਕਰ ਰਿਹਾ, ਤੁਹਾਨੂੰ ਤੁਸੀਂ ਕਹਿ ਕੇ ਮੀਡੀਆ ਨੇ ਜਿਹੜੇ ਨੇ ਕਵਰ ਕਰਿਆ ਉਸ ਨੂੰ ਉਡਾ ਦਿੱਤਾ ਗਿਆ, ਜਿਹੜਾ ਮੀਡੀਆ ਨੇ ਨਹੀਂ ਕਵਰ ਕਰਿਆ ਉਸ ਨੂੰ ਸਰਕਾਰ ਨੇ ਰੋਕ ਦਿੱਤਾ ਗਿਆ। ਪਰ ਮੀਡੀਆ ਨੂੰ ਕਿੱਥੇ ਖੜਾ ਦੇਖਦੇ ਹੋ? ਮੀਡੀਆ ਦੇਖੇ ਜਿਹਦੇ ਸਰਕਾਰ ਦੇ ਡਿਕਟੇਸ਼ਨ 'ਤੇ ਚੱਲਣਾ ਹੈ, ਹੁਕਮਾਂ 'ਚ ਚੱਲਣਾ ਹੈ, ਫਿਰ ਮੀਡੀਆ ਆਪਣੇ ਆਪ ਨੂੰ ਮੀਡੀਆ ਕਹਿਣਾ ਬੰਦ ਕਰ ਦੇਵੇ। ਉਹ ਸਰਕਾਰ ਦਾ ਇੱਕ ਐਂਟਰਟੇਨਮੈਂਟ ਚੈਨਲ ਬਣ ਕੇ ਵਿਚਰੇ ਹੈ। ਅਤੇ ਜੇ ਤਾਂ ਮੀਡੀਆ ਨੇ ਸੱਚ ਦੀ ਗੱਲ ਕਰਨੀ ਫਿਰ ਤਾਂ ਚੈਨਲ ਵੀ ਉੱਡਣੇ, ਸਾਰਾ ਕੁਝ ਹੀ ਹੋਣਾ। ਫਿਰ ਤਾਂ ਇਹ ਪਰਖ ਦੀ ਘੜੀ ਹੈ ਨਾ ਮੀਡੀਆ ਵਾਸਤੇ, ਉਹ ਸਾਰਾ ਕੁਝ ਹੀ ਹੋਣਾ। ਪਰ ਜੇ ਮੀਡੀਆ ਇੱਕ ਪਾਸੇ ਇਹ ਸ਼ਿਕਾਇਤ ਕਰੇ ਵੀ ਦੇਖੋ ਜੀ ਆਪਾਂ ਇੱਥੇ ਆਏ ਸੀ ਸਾਨੂੰ ਸਮਾਂ ਨਹੀਂ ਮਿਲਿਆ, ਦੂਜੇ ਪਾਸੇ 1.5 ਮਹੀਨਾ ਵਹੀਰ ਚੱਲੀ ਆ ਉਹਦੀ ਕੋਈ ਕਵਰੇਜ ਨਾ ਕਰੇ ਮੀਡੀਆ, ਸਾਨੂੰ ਵੀ ਇਸ ਗੱਲ 'ਤੇ ਇਤਰਾਜ਼ ਹੋ ਸਕਦਾ ਨਾ ਵੀ ਅਸੀਂ ਇੰਨੇ ਜ਼ਰੂਰੀ ਨੁਕਤੇ ਅਸੀਂ ਜਿਹੜੇ ਸੰਗਤਾਂ ਤੱਕ ਪਹੁੰਚਾਉਣੇ ਸੀ, ਇੰਨੇ ਨੌਜਵਾਨਾਂ ਨੇ ਨਸ਼ਾ ਛੱਡਿਆ ਹੈ, ਇੰਨੇ ਨੌਜਵਾਨ ਗੁਰਸਿੱਖੀ ਦੇ ਲੜ ਲੱਗੇ ਨੇ, ਇੰਨੇ ਥਾਈਂ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਅਗਵਾਈ ਕਰਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੇ ਥਾਂ ਦੇ ਉੱਤੇ ਲੋਕਾਂ ਦੀ ਜ਼ਿੰਦਗੀ 'ਚ ਤਬਦੀਲੀ ਲਿਆਂਦੀ ਹੈ ਗੁਰੂ ਸਾਹਿਬ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਥਾਵਾਂ ਥਾਵਾਂ 'ਤੇ ਪੜਾਅ ਹੋਏ ਨੇ, ਔਰ ਉਹ ਸਾਰਾ ਕੁਝ ਇਗਨੋਰ ਕਰਕੇ ਅਤੇ ਬਾਅਦ ਸ਼ਿਕਾਇਤ ਕਰਤਾ ਬਣ ਜਾਣਾ ਵੀ ਦੇਖੋ ਜੀ ਸਾਨੂੰ ਤਾਂ ਸਮਾਂ ਨਹੀਂ ਮਿਲਿਆ। ਸਮਾਂ ਕੀ ਹੁੰਦਾ? ਇਹੋ ਹੀ ਸਮਾਂ ਹੁੰਦਾ ਹੈ ਨਾ ਸਾਡਾ। ਆਪ ਕਿਸੇ ਵੇਲੇ ਖਾਣ ਦਾ ਪੀਣ ਦਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਅਸੀਂ ਇਹ ਵੇਖਦੇ ਵੀ ਜ਼ਰੂਰੀ ਕਾਰਜ ਕੀ ਹੈ, ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਆਹ ਕੰਮ ਕਰਨਾ ਜ਼ਰੂਰੀ ਹੈ, ਆਹ ਕੰਮ ਕਰਨਾ ਗੈਰ ਜ਼ਰੂਰੀ ਹੈ। ਅਸੀਂ ਉਸ ਤਰੀਕੇ ਨਾਲ ਚੱਲਦੇ ਹਾਂ। ਹੁਣ ਜਿਹੜੇ ਸਿਕਿਉਰਿਟੀ ਵਾਲੇ ਨੌਜਵਾਨ ਨੇ, ਇੱਕ ਪਾਸੇ ਸਾਰੀ ਸੰਗਤ ਇਹ ਕਹਿ ਰਹੀ ਹੈ ਨਾ ਵੀ ਆਪਾਂ ਨੂੰ ਖਿਆਲ ਕਰਨਾ ਚਾਹੀਦਾ, ਸੁਰੱਖਿਆ ਦਾ ਵੀ ਖਿਆਲ ਰੱਖਣਾ ਚਾਹੀਦਾ ਵੀ ਦੇਖੋ ਜੀ ਧਮਕੀਆਂ ਆ ਰਹੀਆਂ। ਦੂਜੇ ਪਾਸੇ ਜੇ ਸੁਰੱਖਿਆ ਦਾ ਖਿਆਲ ਕਰਨਾ ਫਿਰ ਇਹਨਾਂ ਦਾ ਕੰਮ ਤਾਂ ਸੁਰੱਖਿਆ ਕਰਨਾ ਹੀ ਹੈ ਨਾ। ਇਹਨਾਂ ਨੇ ਹਰ ਬੰਦੇ ਨੂੰ ਕਿਸੇ ਨਾ ਕਿਸੇ ਸ਼ੱਕ ਦੀ ਨਿਗਾਹ ਨਾਲ ਦੇਖਣਾ ਹੀ ਆ, ਆਪਣੀ ਜਾਂਚ ਪੜਤਾਲ ਤਾਂ ਉਹਨਾਂ ਕਰਨੀ ਹੈ।
ਫਿਰ ਇਸ ਗੱਲ ਦਾ ਆਪਾਂ ਗੁੱਸਾ ਵੀ ਕਰ ਜਾਣਾ ਵੀ ਦੇਖੋ ਜੀ ਸਾਨੂੰ ਇਹ ਕਿਉਂ ਪਿੱਛੇ ਕਿਉਂ ਕੀਤਾ 1 ਮਿੰਟ ਵਾਸਤੇ। ਇਹ ਸਹੀ ਗੱਲ ਨਹੀਂ। ਆਪਾਂ ਇੱਕ ਵੱਡੇ ਕਾਰਜ ਵਾਸਤੇ ਤੁਰੇ ਆ, ਨਿਜਤਾ ਨੂੰ ਅੱਗੇ ਲੈ ਕੇ ਆਵਾਂਗੇ ਤੇ ਨੁਕਸਾਨ ਹੋਊਗਾ। ਨਿਜਤਾ ਕੀ ਹੈ ਵੀ ਮੇਰੇ ਨਾਲ ਆਹ ਗੱਲ ਜ਼ਰੂਰੀ ਹੋਣੀ ਚਾਹੀਦੀ ਸੀ, ਮੈਨੂੰ ਪਿੱਛੇ ਕਿਉਂ ਕੀਤਾ ਹੈ। ਇਹ ਨਿਜਤਾ ਹੀ ਕੌਮਾਂ ਦਾ ਜਿਹੜਾ ਨੁਕਸਾਨ ਕਰਦੀ ਹੈ। ਤੁਸੀਂ ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ, ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਉਹ ਨਹੀਂ, ਮੈਨੂੰ ਨਹੀਂ ਪਤਾ ਕੌਣ ਗੈਂਗਸਟਰ ਹੈ, ਕਿਹਨੇ ਧਮਕੀ ਦਿੱਤੀ ਹੈ ਮੈਨੂੰ। ਮੈਂ ਤਾਂ ਖਬਰਨਾਮਾ ਬਹੁਤ ਘੱਟ ਵੇਖਦਾ, ਪਰ ਜੇ ਦੇ ਵੀ ਦਿੱਤੀ ਹੋਊ ਤਾਂ ਗੱਡੀ ਕੀ ਆਖਰ ਆ ਗਈ ਧਮਕੀ। ਇੱਥੇ ਜਿਹੜਾ ਵੀ ਸਿੱਖਾਂ ਨੂੰ ਜਦੋਂ ਹਿੰਦੁਸਤਾਨ ਦੀ ਹਕੂਮਤ ਧਮਕੀਆਂ ਦੇਈ ਜਾਂਦੀ ਹੈ, ਤੁਹਾਨੂੰ ਮਾਰ ਦਿਆਂਗੇ, ਕੁਚਲ ਦਿਆਂਗੇ, ਤੁਹਾਨੂੰ 2% ਨੂੰ ਇਹ ਕਰ ਦਿਆਂਗੇ, ਜੇ ਕਰ ਦਿਆਂਗੇ, ਇੱਥੋਂ ਦੇ ਬੰਦੇ ਧਮਕੀਆਂ ਦਿੰਦੇ ਨੇ, ਹੈ ਨਾ। ਔਰ ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਦੇਣੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ, ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਨੇ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਦੀ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਸਾਰਾ ਕੁਝ, ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਸੋ ਮੈਂ ਇਹ ਗੱਲ ਕਰਦਾ ਵੀ ਜਿਹੜੀ ਸਾਡਾ ਪਹਿਰਾ ਹੈ ਉਹ ਤਾਂ ਇਸ ਤਰੀਕੇ ਨਾਲ ਚੱਲੂਗਾ ਨਾ ਵੀ ਜੇ ਸਿੰਘਾਂ ਨੂੰ ਲੱਗੂਗਾ ਵੀ ਆਪਾਂ ਨੂੰ ਇੱਥੇ ਹੁਣ ਪਹਿਰਾ ਸਖਤ ਕਰਨਾ ਪੈਣਾ ਤੇ ਕਰਨਗੇ। ਹੁਣ ਕਈ ਵਾਰ ਮੈਂ ਕਿਤੇ ਖੜਨਾ ਚਾਹੁੰਦਾ ਤੇ ਮੇਰੇ ਸਿੰਘ ਮੈਨੂੰ ਬੇਨਤੀ ਕਰਦੇ ਆ ਵੀ ਭਾਈ ਆਪਾਂ ਇੱਥੇ ਨਹੀਂ ਖੜਨਾ, ਸਾਡੇ ਇਹ ਹਾਲਾਤ ਸਾਨੂੰ ਠੀਕ ਨਹੀਂ ਲੱਗਦੇ, ਤੇ ਮੇਰਾ ਮਨ ਵੀ ਕਰੇ ਤੇ ਆਪਾਂ ਨੂੰ ਉੱਥੇ ਤੁਰਨਾ ਪੈਂਦਾ। ਹੁਣ ਮੈਂ ਇਹਨਾਂ ਨਾਲ ਲੜ ਪਾਵਾਂ, ਤੁਸੀਂ ਮੇਰੇ ਤੇ ਪਹਿਰਾ ਲਾ ਰਹੇ ਜੋ, ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਪਰ ਇਹ ਜ਼ਰੂਰੀ ਹੁੰਦਾ, ਹਰ ਬੰਦੇ ਦੀ ਇੱਕ ਡਿਊਟੀ ਆ, ਡਿਊਟੀ ਕਰੇਗਾ ਬੰਦਾ, ਆਪਣਾ ਕਾਰਜ ਕਰੂਗਾ ਤੇ ਸਾਰਾ ਕੁਝ ਚੱਲੂਗਾ। ਇਹ ਤੇ ਹਰ ਬੰਦੇ ਦੀ ਬਰਾਬਰ ਦੀ ਸੇਵਾ ਹੈ। ਸਾਡੀ ਨਿਗਾਹ ਦੇ ਵਿੱਚ ਕੋਈ ਨਹੀਂ, ਕਈ ਬੰਦੇ ਆਣ ਕੇ ਕਹਿੰਦੇ ਦੇਖੋ ਜੀ ਅਸੀਂ ਬਾਹਰੋਂ ਆਏ ਹਾਂ, ਸਾਡੀ ਨਿਗਾਹ ਦੇ ਵਿੱਚ ਭਾਈ ਸਾਹਿਬ ਸਾਰੇ ਹੀ ਬੰਦੇ ਬਰਾਬਰ ਨੇ। ਕੋਈ ਇੱਥੇ ਵਿਚਾਰਾ ਕੋਈ ਦਿਹਾੜੀਦਾਰ ਹੈ, ਕੋਈ ਕਾਰੋਬਾਰੀ ਹੈ, ਅਸੀਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰਦੇ। ਸਮਾਂ ਹੋਵੇ ਤਾਂ ਸਾਰਿਆਂ ਨੂੰ ਮਿਲਿਆ ਜਾਂਦਾ, ਨਾ ਸਮਾਂ ਹੋਵੇ ਤਾਂ ਕਿਸੇ ਨੂੰ ਨਹੀਂ ਮਿਲਿਆ ਜਾਂਦਾ। ਇਹੋ ਹੀ ਸੱਚਾਈ ਹੈ। ਇੱਕ ਦੋ ਸਵਾਲ ਹੋਰ ਨੇ ਜਿਹੜੇ ਕਿ ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਅਤੇ ਕੁਛ ਕੁ ਜਿਹੜਾ ਕਿ ਇੱਕ ਕੱਲ੍ਹ ਦੀ ਜਿਹੜੀ ਖਬਰ ਆ ਰਹੀ ਆ ਸਾਹਮਣੇ ਕਿ ਪਾਕਿਸਤਾਨ ਦੇ ਵਿੱਚੋਂ 200 ਜਿਹੜੇ ਬਿਰਧ ਸਰੂਪ ਨੇ ਮਹਾਰਾਜ ਦੇ, ਉਹ ਆ ਰਹੇ ਨੇ ਅਤੇ ਉਹਦਾ ਜਿਹੜਾ ਕਿ ਸੰਸਕਾਰ ਆ ਉਹ ਮਜਨੂ ਕੇ ਟਿੱਲੇ ਦੇ ਉੱਪਰ ਦਿੱਲੀ ਦੇ ਵਿੱਚ ਕੀਤਾ ਜਾਣਾ ਗਾ। ਇਹਦੇ ਨਾਲ ਕਿੰਨਾ ਕੁ ਸਹਿਮਤ ਹੋ? ਇਹ ਦੋ ਸਵਾਲ ਨੇ ਜਿਹੜੇ ਆਖਰ ਦੇ ਵਿੱਚ ਤੁਹਾਡੇ ਨਾਲ ਸਾਂਝੇ ਕਰਨੇ ਨੇ। ਨਹੀਂ ਦੇਖੋ, ਜਿਹੜੀ ਤੇ ਪਹਿਲੀ ਖਬਰ ਹੈ ਉਹਦੇ 'ਤੇ ਅਸੀਂ ਬੋਲ ਚੁੱਕੇ ਹਾਂ ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਇਸ ਗੱਲ ਤੋਂ ਮਨ੍ਹਾ ਕਰਨਾ ਚਾਹੀਦਾ। ਸਿੱਖ ਰੈਜੀਮੈਂਟ ਦੇ ਜਵਾਨਾਂ ਨੂੰ ਇਹ ਗੱਲ ਦਾ ਵਿਰੋਧ ਕਰਨਾ ਚਾਹੀਦਾ। ਦੂਜੀ ਜਿਹੜੀ ਬਿਰਧ ਸਰੂਪਾਂ ਦੀ ਗੱਲ ਹੈ, ਮੈਨੂੰ ਇਹ ਖਬਰ ਦੀ ਅਥੈਂਸਿਟੀ ਪਤਾ ਨਹੀਂ ਪੂਰੀ ਵੀ ਇਹ ਕਿੰਨੀ ਸੱਚਾਈ ਹੈ, ਕਿੰਨੀ ਇਹਦੇ 'ਚ ਹੈਗੀ ਆ। ਪਰ ਜੇ ਸੱਚਾਈ ਹੈ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਬਿਰਧ ਸਰੂਪਾਂ ਦਾ ਸੰਸਕਾਰ ਨਹੀਂ ਕਰਨਾ ਚਾਹੀਦਾ। ਬਿਰਧ ਸਰੂਪਾਂ ਦੀ ਦੇਖਭਾਲ ਕਰਨ ਲਈ ਆਪਣੇ ਕੋਲ ਬਹੁਤ ਕੁਛ ਪਿਆ ਹੈ। ਕਿਵੇਂ ਉਹਨਾਂ ਨੂੰ ਦੇਖਭਾਲ ਕਰਨੀ ਹੈ, ਕਿਵੇਂ ਉਹਨਾਂ ਦਾ ਰੱਖ ਰਖਾਵ ਕਰਨਾ ਹੈ, ਮਹਾਰਾਜ ਦੀ ਕਿਵੇਂ ਸੇਵਾ ਕਰਨੀ ਹੈ, ਕਿਵੇਂ ਜੇ ਕੋਈ ਅੰਗ ਕਿਸੇ ਕਿਸਮ ਦੀ ਜੇ ਕੋਈ ਤੰਗੀ ਦ੍ਰਿਸ਼ਟੀ ਹੈ ਤਾਂ ਉਹਨੂੰ ਕਿਵੇਂ ਠੀਕ ਕਰਨਾ ਹੈ ਕਿਸੇ ਅੰਗ ਦੇ ਵਿੱਚ, ਉਹ ਸਾਰੀ ਸੇਵਾ ਨੌਜਵਾਨ ਅੱਜ ਸਾਂਭ ਸਕਦੇ ਆ। ਸੋ ਜੇ ਕੋਈ ਇਹੋ ਜਿਹੀ ਗੱਲ ਹੈ ਇਹਦੀ ਅਸੀਂ ਅੱਗੇ ਪੈਰਵਾਈ ਕਰਕੇ ਕੋਈ ਨਹੀਂ ਉਹ ਰੋਕਾਂਗੇ ਕੰਮ ਨੂੰ, ਮਹਾਰਾਜ ਕਿਰਪਾ ਕਰਨਾ। ਇੱਕ ਪੰਜਾਬੀ ਬੋਲੀ ਦੇ ਉੱਪਰ ਦੁਬਾਰਾ ਤੋਂ ਫਿਰ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਜਿੱਥੇ ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਪੰਜਾਬੀ ਬੋਲੀ ਨੂੰ 10ਵਾਂ ਸਥਾਨ ਪ੍ਰਾਪਤ ਦਿੱਤਾ ਗਿਆ, ਉੱਥੇ ਆਪਦੇ ਹੀ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ ਬੋਲਣ ਤੋਂ ਮਨਾਹੀ ਕੀਤੀ ਜਾਂਦੀ ਹੈ ਕਈ ਸਕੂਲਾਂ ਦੇ ਵਿੱਚ। ਤੁਹਾਡੇ ਕੋਲ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਆਇਆ ਸੀ ਇੱਕ ਸਟੂਡੈਂਟ। ਦੇਖੋ ਇਹ ਸਾਰੇ ਥਾਂ 'ਤੇ ਹੀ ਹੈ। ਗੁਲਾਮ ਕੌਮ ਦੀ ਬੋਲੀ ਨੂੰ ਗੁਲਾਮਾਂ ਦੀ ਬੋਲੀ ਵਾਂਗ ਵਰਤਿਆ ਜਾਂਦਾ ਹੈ, ਨੌਕਰਾਂ ਦੀ ਬੋਲੀ ਵਾਂਗੂ ਉਹਨੇ ਨਾਲ ਬੋਲਿਆ ਜਾਂਦਾ। ਸੋ ਜਦੋਂ ਆਪ ਗੱਲਾਂ ਕਰਨੀਆਂ, ਆਪਣੇ ਬੱਚਿਆਂ ਨਾਲ ਪੰਜਾਬੀ ਨਹੀਂ ਬੋਲਣੀ ਘਰ ਦੇ ਵਿੱਚ, ਸਕੂਲਾਂ ਨੂੰ ਤਾਂ ਅਸੀਂ ਤਾੜਨਾ ਕੀਤੀ ਸੀ। ਇਹ ਸਰਕਾਰ ਦਾ ਵੈਸੇ ਤਾਂ ਫਰਜ਼ ਹੈ। ਪੰਜਾਬੀ ਸੂਬਾ ਪੰਜਾਬੀ ਬੋਲੀ ਦੇ ਆਧਾਰ 'ਤੇ ਬਣਿਆ ਅਤੇ ਇਸ ਸੂਬੇ 'ਚ ਪਹਿਲ ਪੰਜਾਬੀ ਬੋਲੀ ਨੂੰ ਆ। ਦੂਜੀਆਂ ਬੋਲੀਆਂ ਦਾ ਅਸੀਂ ਵਿਰੋਧ ਵੀ ਕਰੀਏ ਤਾਂ ਵੀ ਸਾਡਾ ਜਾਇਜ਼ ਹੈ, ਕਿਉਂਕਿ ਸਾਨੂੰ ਉਹਨਾਂ ਬੋਲੀਆਂ ਤੋਂ ਖਤਰਾ ਹੈ। ਸੋ ਇਸ ਕਰਕੇ ਪੰਜਾਬੀ ਸਕੂਲਾਂ ਦੇ ਵਿੱਚ ਜਿਹੜੇ ਵੀ ਸਕੂਲ ਦੇ ਵਿੱਚ ਕੋਈ ਬੱਚਿਆਂ ਨੂੰ ਪੰਜਾਬੀ ਬੋਲਣ ਤੋਂ ਰੋਕਦਾ, ਉਹ ਸੰਪਰਕ ਕਰਨ ਸਾਡੇ ਨਾਲ, ਅਤੇ ਉਹ ਅਸੀਂ ਫਿਰ ਸਕੂਲ ਵਾਲਿਆਂ ਨਾਲ ਗੱਲਬਾਤ ਕਰਾਂਗੇ ਵੀ ਭਾਈ ਇਹ ਕਿਹੜੇ ਕਾਨੂੰਨ ਤਹਿਤ ਤੁਸੀਂ ਇਹ ਕੰਮ ਕਰ ਰਹੇ ਜੋ। ਠੀਕ ਹੈ, ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸਾਡੇ ਨਾਲ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਮੌਜੂਦ ਸਨ, ਤਾਂ ਅਸੀਂ ਉਹਨਾਂ ਦੇ ਨਾਲ ਤਮਾਮ ਮੁੱਦਿਆਂ ਦੇ ਉੱਪਰ ਜਿਹੜੇ ਚੱਲ ਰਹੇ ਨੇ ਉਹਨਾਂ ਦੇ ਉੱਪਰ ਗੱਲਬਾਤ ਕਰੀ ਆ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ, ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਜਿਹੜਾ ਬੰਦਾ ਅੱਜ ਯਾਤਰਾ 'ਤੇ ਨਿਕਲਿਆ, ਜਿਹੜਾ ਪੱਗ ਵੀ ਬੰਨ੍ਹੀ ਫਿਰਦਾ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ,
ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਢਾਂਚਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਖੜਾ ਕਰਨਾ, ਉਹ ਲੋਕ ਮੰਨਣਗੇ? ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਕਿ ਜਿਸ ਦਿਨ ਅਕਾਲ ਤਖਤ ਦੀ ਹਦੂਦ ਅੰਦਰ ਪੁਲਿਸ ਨੇ ਦਾਖਲ ਦਿੱਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਦੀ ਨੀਂਹ ਰੱਖੀ। ਉਹ ਕਿੰਨਾ ਕੁ ਲੋਕਾਂ ਨੇ ਉਸ ਦੇ ਉੱਪਰ ਪਹਿਰਾ ਦਿੱਤਾ? ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ, ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ ਹੈ। ਗੱਲ ਕਰੀ ਸੀ ਇੱਕ ਇੰਟਰਵਿਊ ਦੇ ਵਿੱਚ ਕਿ ਮੀਡੀਆ ਨੇ ਸਾਡਾ ਸਾਥ ਨਹੀਂ ਦਿੱਤਾ। ਖਾਲਸਾ ਵੀ ਹੀਰ ਚੱਲੀ ਕਿ ਮੀਡੀਆ ਨੇ ਸਾਥ ਨਹੀਂ ਦਿੱਤਾ। 1-2 ਚੈਨਲ ਆਏ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਪਰ ਜੇਕਰ ਚੈਨਲ ਆਉਂਦੇ ਨੇ ਤਾਂ ਕਈ ਤੁਹਾਡੇ ਵਿੱਚੋਂ ਹੀ ਜਿਹੜੇ ਸਿਕਿਉਰਿਟੀ ਵਾਲੇ ਨੇ ਉਹ ਵੀ ਕਹਿੰਦੇ ਨੇ ਕਿ ਹਲੇ ਸਮਾਂ ਨਹੀਂ ਹੈਗਾ, ਹਲੇ ਤੁਸੀਂ ਆਓ ਨਾ। ਅਜਿਹੀਆਂ ਗੱਲਾਂ ਹੁੰਦੀਆਂ ਨੇ। ਇੱਕ ਇੱਥੇ ਅੱਜ ਸਾਨੂੰ ਪਤਾ ਲੱਗਿਆ ਕਿ ਇੱਕ ਛੋਟਾ ਨੌਜਵਾਨ ਸੀ ਜਿਹੜਾ ਕਿ ਉਹ ਫੋਟੋ ਖਿੱਚ ਰਿਹਾ ਸੀ, ਉਹਦਾ ਫੋਨ ਪਰੇ ਮਾਰਿਆ ਚਲਾ ਕੇ। ਅਜਿਹੀਆਂ ਗੱਲਾਂ ਹੁੰਦੀਆਂ ਨੇ ਵੀ ਜਿਹੜੇ ਚੈਨਲ ਵਹੀਰ ਦੇ ਵਿੱਚ ਕਿਉਂ ਨਹੀਂ ਆਏ, ਉਹਨਾਂ ਨੂੰ ਮੈਂ ਪੁੱਛਦਾ ਕਿਹਨੇ ਮੋੜਿਆ ਗਿਆ ਚੈਨਲਾਂ ਨੂੰ ਵੀਰ ਚੋਂ? ਧਮਕੀ ਦੀ ਗੱਲ ਕਰੀਏ, ਤੁਹਾਨੂੰ ਵੀ ਪਿਛਲੇ ਦਿਨੀ ਧਮਕੀ ਆਈ ਹੈ ਇੱਕ ਗੈਂਗਸਟਰ ਦੇ ਵੱਲੋਂ, ਕਿਉਂਕਿ ਮੀਡੀਆ ਦੇ ਵਿੱਚ ਕਾਫੀ ਹਊਆ ਬਣਾਇਆ ਗਿਆ ਇਸ ਗੱਲ ਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਧਮਕੀ ਆ ਗਈ ਹੈ। ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਨੂੰ ਧਮਕੀ ਆ ਗਈ ਇੱਕ ਗੈਂਗਸਟਰ ਦੇ ਵੱਲੋਂ। ਜਿਹੜਾ ਕੋਈ ਬੰਦਾ ਹੋਰ ਕੋਈ ਧਮਕੀ ਜਿਹਨੇ ਚਾਅ ਪੂਰਾ ਕਰਨਾ, ਰਾਂਝਾ ਰਾਜੀ ਕਰਨਾ ਕਰ ਲਵੇ। ਅਸੀਂ ਕਿਹੜਾ ਕੋਈ ਚੂੜੀਆਂ ਪਾਈਆਂ ਜੇ ਕੋਈ ਧਮਕੀ ਦੇਣ ਆ ਜਾਊਗਾ ਤੇ ਕੋਈ ਗੱਲ ਨਹੀਂ। ਉਹ ਮਹਾਰਾਜ ਕਿਰਪਾ ਕੀ ਸੱਚੇ ਪਾਤਸ਼ਾਹ ਦੇ ਹੱਥ 'ਚ ਹੈ ਸਾਰਾ ਕੁਝ। ਜਦੋਂ ਜੋ ਹੋਣਾ ਉਦੋਂ ਹੀ ਵਾਪਰਨਾ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਇੱਕ ਤਾਂ ਭਾਰਤੀ ਫੌਜ ਦੇ ਉੱਪਰ ਜਿਹੜਾ ਕਿ ਸਰਦਾਰ ਨੇ ਉਹਨਾਂ ਨੂੰ ਹੈਲਮਟ ਬਣਾਉਣ ਦੇ ਲਈ ਜਿਹੜੀ ਕਿ ਸਰਕਾਰ ਕਹਿ ਰਹੀ ਹੈ ਵੀ ਹੈਲਮਟ ਤੁਸੀਂ ਪਾਉਣੇ ਨੇ, ਜਿਹੜੀ ਕਿ ਹੈਲਮਟ ਦਿੱਤੇ ਗਏ ਨੇ ਬਣਾਉਣ ਦੇ ਲਈ। ਵੀ ਕੋਈ ਸਿੱਖਾਂ ਨੂੰ ਹੈਲਮਟ ਪਾਉਣ ਦੀ ਲੋੜ ਨਹੀਂ। ਸਿੱਖਾਂ ਨੇ ਵਿਸ਼ਵ ਯੁੱਧ ਲੜੇ ਨੇ, ਬਿਨਾਂ ਹੈਲਮਟ ਤੋਂ ਲੜੇ ਨੇ। ਸਿੱਖਾਂ ਨੇ ਰਾਜ ਭਾਗ ਕਾਇਮ ਕੀਤੇ, ਦਸਤਾਰਾਂ ਬੰਨ੍ਹ ਕੇ ਕੀਤੇ ਨੇ। ਜੇ ਤਾਂ ਸਿੱਖ ਆਖਣ ਵੀ ਸਾਨੂੰ ਬੜਾ ਖਤਰਾ, ਸਾਨੂੰ ਹੈਲਮਟ ਦਿਓ, ਫਿਰ ਤਾਂ ਕੋਈ ਗੱਲ ਬਣਦੀ ਹੈ। ਸਿੱਖਾਂ ਨੂੰ ਐਵੇਂ ਟੋਪੀਆਂ ਪਾਉਣ ਵਾਲਾ ਕੰਮ ਜਿਹੜਾ ਇਹ ਫੌਜ ਨੂੰ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਅਸੀਂ ਇੱਕ ਫੇਰ ਖਾਸ ਤੇ ਵਿਸ਼ੇਸ਼ ਮੁਲਾਕਾਤ ਦੇ ਤਹਿਤ ਪਹੁੰਚੇ ਹਾਂ ਮੁਕਤਸਰ ਸਾਹਿਬ ਵਿਖੇ। ਤਾਂ ਉੱਥੇ ਅਸੀਂ ਗੱਲਬਾਤ ਕਰਾਂਗੇ। ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੈਠੇ ਹਾਂ, 40 ਮੁਕਤਿਆਂ ਦੀ ਧਰਤੀ ਹੈ। ਤਾਂ ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੌਜੂਦ ਰਹਿਣਗੇ। ਪਹਿਲਾਂ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਅਸੀਂ ਸਵਾਲ ਹੀ ਉੱਥੋਂ ਸ਼ੁਰੂ ਕਰਦੇ ਹਾਂ। ਕਾਫੀ ਲੰਮਾ ਜਿਹੜਾ ਕਿ ਤੁਹਾਡਾ ਪੈਂਡਾ ਤੈਅ ਹੋ ਗਿਆ ਖਾਲਸਾ ਵਹੀਰ ਦੇ ਵਿੱਚ। ਪੰਜਾਬ ਨੂੰ ਤੇ ਪੰਜਾਬ ਦੀ ਨੌਜਵਾਨੀ ਨੂੰ ਕਿੱਥੇ ਜੇ ਖੜਾ ਦੇਖਦੇ ਹੋ? ਪੰਜਾਬ ਦੀ ਸਿਆਸਤ ਵੀ ਕਾਫੀ ਗਰਮ ਹੁੰਦੀ ਨਜ਼ਰ ਆਈ ਆ। ਦੇਖੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੰਜਾਬ ਦੀ ਨੌਜਵਾਨੀ ਦੇ ਵਿੱਚ ਇੱਕ ਆਸ ਦੀ ਕਿਰਨ ਇਸ ਪੱਖੋਂ ਹੈ ਵੀ ਉਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੁੰਦੇ ਆ। ਸੋ ਮੇਰੇ ਖਿਆਲ ਦੇ ਨਾਲ ਇਹ ਬੜਾ ਇੱਕ ਹਾਂ ਪੱਖੀ ਹੰਗਾਰਾ ਨੌਜਵਾਨੀ ਨੇ ਦਿੱਤਾ ਹੈ। ਇਕੱਲੀ ਨੌਜਵਾਨੀ ਨੇ ਨਹੀਂ, ਹਰ ਵਰਗ ਨੇ, ਉਮਰ ਦੇ ਹਰ ਵਰਗ ਨੇ, ਇਹ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਸਾਰਾ ਉਤਸ਼ਾਹ ਨੌਜਵਾਨੀ ਦੇ ਵਿੱਚ ਖਾਲਸਾ ਵੀਰ ਨੂੰ ਲੈ ਕੇ, ਸਤਿਗੁਰੂ ਦੀ ਅਗਵਾਈ ਨੂੰ ਲੈ ਕੇ। ਸੋ ਮੈਂ ਇਹਨੂੰ ਬੜਾ ਹਾਂ ਪੱਖੀ ਹੁੰਗਾਰੇ ਵਜੋਂ ਵੇਖਦਾ। ਰਾਜਨੀਤੀ ਜਿਹੜੀ ਆ ਉਹਦਾ ਜਿਹੜਾ, ਕਿਉਂਕਿ ਜਦੋਂ ਨੌਜਵਾਨੀ ਕਿਸੇ ਪਾਸਿਓਂ ਸੁਚੇਤ ਹੋ ਕੇ ਧਰਮ ਦੇ ਲੜ ਲੱਗਣ ਦਾ ਯਤਨ ਕਰਦੀ ਹੈ, ਰਾਜਨੀਤੀ ਦੇ ਵਿੱਚ ਜਿਹੜਾ ਵਾ ਉਤਰਾਅ ਚੜ੍ਹਾਅ ਆਉਣੇ ਲਾਜ਼ਮੀ ਹੈ। ਕਿਉਂਕਿ ਰਾਜਨੀਤੀ ਬਹੁਤੀਆਂ ਤਰ੍ਹਾਂ ਦੀ ਇਸ ਗੱਲ 'ਤੇ ਟਿੱਕੀ ਹੈ ਵੀ ਨੌਜਵਾਨਾਂ ਦੀ ਨਸਲਕੁਸ਼ੀ ਜਾਰੀ ਰਵੇ ਅਤੇ ਉਹ ਲੋਕ ਜਿਹੜੇ ਸਿੱਖ ਨੇ, ਸਿੱਖ ਨੌਜਵਾਨੀ ਆ, ਉਹਨਾਂ ਨੂੰ ਹਨੇਰੇ 'ਚ ਰੱਖ ਕੇ ਨਸ਼ਿਆਂ ਦੀ ਦਲਦਲ 'ਚ ਧੱਕ ਕੇ ਤੇ ਆਪ ਕੁਰਸੀਆਂ ਜਿਹੜੀਆਂ ਉਹ ਸੱਤਾ ਮਾਣਦੇ ਰਹਿਣ। ਤੁਸੀਂ ਕਿਹਾ ਕਿ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਨਸਲਕੁਸ਼ੀ ਦੇ ਵੱਲ ਨੂੰ ਕੀ ਧੱਕਿਆ ਜਾ ਰਿਹਾ ਪੰਜਾਬ ਦੀ ਨੌਜਵਾਨੀ ਨੂੰ, ਪੰਜਾਬ ਦੀ ਰਾਜਨੀਤੀ ਦੇ ਵੱਲੋਂ। ਪਰ ਜੇਕਰ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਇੱਕ ਯਾਤਰਾ ਚੱਲੀ ਆ, ਭਾਰਤ ਜੋੜੋ ਯਾਤਰਾ, ਜਿਹੜਾ ਕਿ ਰਾਹੁਲ ਗਾਂਧੀ ਪੰਜਾਬ ਦੇ ਵਿੱਚ ਐਂਟਰ ਹੋਏ ਨੇ। ਉਹ ਸ਼੍ਰੀ ਦਰਬਾਰ ਸਾਹਿਬ ਵੀ ਮੱਥਾ ਟੇਕਦੇ ਨੇ, ਉੱਥੇ ਜਾ ਕੇ ਵੀ ਆਪਣਾ ਜਿਹੜਾ ਕਿ ਸੀਸ ਝੁਕਾਉਂਦੇ ਨੇ। ਨਹੀਂ, ਦੇਖੋ, ਭਾਰਤ ਜੋੜੋ ਯਾਤਰਾ ਜਿਹੜੀ ਹੈ, ਭਾਰਤ ਇੱਦਾਂ ਨਹੀਂ ਜੁੜਦਾ ਹੁੰਦਾ। ਵੱਖ-ਵੱਖ ਕੌਮਾਂ ਇੱਥੇ ਵੱਸਦੀਆਂ, ਉਹਨਾਂ ਦਾ ਵੱਖ-ਵੱਖ ਸੱਭਿਆਚਾਰ ਹੈ।
ਜਿਹੜਾ ਬੰਦਾ ਅੱਜ ਯਾਤਰਾ ਤੇ ਨਿਕਲਿਆ, ਜਿਹੜਾ ਪੱਗ ਵੀ ਬੰਨੀ ਫਿਰਦਾ ਹੈ, ਉਹਦੀ ਦਾਦੀ ਨੇ ਇਸ ਮੁਲਕ ਦੇ ਵਿੱਚ ਪਹਿਲਾਂ ਐਮਰਜੈਂਸੀਆਂ ਲਾਈਆਂ, ਫਿਰ ਜਿਹੜੇ ਸਿੱਖਾਂ ਨੇ ਇੱਕ ਫੈਡਰਲ ਢਾਂਚੇ ਦੀ ਗੱਲ ਕੀਤੀ, ਉਹਨਾਂ ਦੀ ਨਸਲਕੁਸ਼ੀ ਕੀਤੀ, ਉਹਨਾਂ ਦਾ ਤਖਤ ਢਾਇਆ, ਤਖਤ ਢਾਹ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਫਿਰ ਉਹਦੇ ਪੁੱਤਰ ਨੇ, ਰਾਜੀਵ ਨੇ, ਉਹਦੇ ਪਿਓ ਨੇ, ਉਹਨੇ ਸਿੱਖਾਂ ਦਾ ਫਿਰ ਕਤਲੇਆਮ ਕਰਾਇਆ, ਧੀਆਂ ਭੈਣਾਂ ਦੀ ਬੇਪਤੀ ਕਰਾਈ, ਤੇ ਅਜੇ ਤੱਕ ਪਰਿਵਾਰ ਦੇ ਵੱਲੋਂ ਇਹਨੇ ਅਜੇ ਤੱਕ ਮਾਫੀ ਨਹੀਂ ਮੰਗੀ। ਸੋ ਇਹ ਅਕਿਰਤ ਘਣਤਾ ਦੀ ਨਿਸ਼ਾਨੀ ਹੈ। ਬੇਸ਼ੱਕ ਰਾਜਨੀਤਿਕ ਪੱਖ ਤੋਂ ਇਹ ਕਦੇ ਦੁਬਾਰਾ ਜਿਉਂਦੇ ਨਹੀਂ ਹੋ ਸਕਦੇ, ਕਿਉਂਕਿ ਗੁਰੂ ਘਰ ਨਾਲ ਮੱਥਾ ਲਾਇਆ ਸੀ ਇਹਨਾਂ ਨੇ, ਪਰ ਮੈਨੂੰ ਇਹ ਲੱਗਦਾ ਵੀ ਭਾਰਤ ਇੱਦਾਂ ਨਹੀਂ ਜੁੜਦਾ, ਨਾ ਇਹ ਜੁੜ ਸਕਦਾ। ਇਸ ਕਰਕੇ ਨਹੀਂ ਜੁੜ ਸਕਦਾ ਵੀ ਇੱਥੇ ਵਿਲੱਖਣਤਾ ਨੂੰ ਜਿਹੜਾ ਵਾ ਉਹਨੂੰ ਉਹਦਾ ਸਵਾਗਤ ਕਰਨ ਦੀ ਬਜਾਏ ਇੱਥੇ ਵਿਲੱਖਣਤਾ ਨੂੰ ਕੁਚਲਿਆ ਜਾਂਦਾ ਹੈ। ਵੱਖ-ਵੱਖ ਬੋਲੀਆਂ ਦੀ ਥਾਂ ਤੇ ਇੱਕ ਬੋਲੀ, ਇੱਕ ਰਾਸ਼ਟਰ ਵਰਗੇ ਸੰਕਲਪ ਹਰ ਪਾਰਟੀ ਲੈ ਕੇ ਆ ਰਹੀ ਹੈ। ਕਾਂਗਰਸ ਦਾ ਵੀ ਇਹੋ ਹੀ ਮਕਸਦ ਹੈ, ਬੀਜੇਪੀ ਦਾ ਵੀ ਇਹੋ ਮਕਸਦ ਹੈ, ਤੇ ਆਮ ਆਦਮੀ ਪਾਰਟੀ ਜਾਂ ਹੋਰ ਜਿਹੜੀਆਂ ਰਾਸ਼ਟਰੀ ਪਾਰਟੀਆਂ, ਸਭ ਦਾ ਇਹੋ ਮਕਸਦ ਹੈ ਵੀ ਇੱਥੇ ਵਿਲੱਖਣਤਾ ਨੂੰ ਖਤਮ ਕਰਕੇ ਇੱਕ ਤਰ੍ਹਾਂ ਦੀ ਸੱਭਿਅਤਾ ਖੜੀ ਕੀਤੀ ਜਾਵੇ। ਉਹਦੇ ਤਹਿਤ ਸਿੱਖਾਂ ਨੂੰ ਹਿੰਦੂਆਂ ਦਾ ਅੰਗ ਕਹਿਣਾ, ਉਹਦੇ ਤਹਿਤ ਬਹੁਤ ਕੁਛ ਇਹ ਪਹਿਲਾਂ ਕਰਦੇ ਰਹੇ ਨੇ, ਜਿਹੜੇ ਅੱਜ ਵੀ ਕਰ ਰਹੇ ਨੇ। ਤੁਸੀਂ ਕਿਹਾ ਕਿ ਵੱਖ-ਵੱਖ ਪਾਰਟੀਆਂ ਦੀ ਆਪੋ ਆਪਣੀ ਜਿਹੜੀ ਕਿ ਆਈਡੀਓਲੋਜੀ ਆ, ਅੱਡ ਆਪਣੀ ਜਿਹੜੀ ਕਿ ਉਹਨਾਂ ਦੀ ਵਿਲੱਖਣਤਾ ਹੈਗੀ ਵੱਖ-ਵੱਖ ਪਾਰਟੀਆਂ ਦੀ, ਪਰ ਪੰਜਾਬ ਆ ਜਿਹੜਾ ਕਿ ਉਸ ਨੂੰ ਬੜੀ ਵੱਡੀ ਆਸ ਹੁੰਦੀ ਆਈ ਵਾਰ ਨਵੀਂ ਪਾਰਟੀ ਦੇ ਉੱਪਰ। ਇਸ ਵਾਰ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਭੇਜਿਆ। ਕੀ ਲੱਗਦਾ ਗਾ ਕਿੱਥੇ ਜੇ ਖੜੀ ਆ ਸਰਕਾਰ ਆ ਜਿਹੜੀ? ਨਹੀਂ, ਇਹ ਗੱਲਾਂ ਬਹੁਤ ਵਾਰ ਰਿਪੀਟ ਹੋ ਚੁੱਕੀਆਂ। ਸਰਕਾਰ ਆਪਾਂ ਨੂੰ ਦਿਸਦਾ ਹੀ ਹੈ ਕਿੱਥੇ ਖੜੀ ਹੈ। ਮੌਜੂਦਾ ਸਮੇਂ ਦੇ ਵਿੱਚ ਇਹਨਾਂ ਨੇ ਨਸ਼ਿਆਂ ਅਤੇ ਬੇਅਦਬੀ ਦੇ ਮੁੱਦਿਆਂ ਦੇ ਉੱਤੇ ਬਹੁਤ ਅੱਗੇ ਰੱਖ ਕੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਕੰਮ ਕਰਾਂਗੇ, ਔਰ ਕੰਮ ਕਰਨ ਦੀ ਬਜਾਏ ਨਸ਼ਾ ਪਹਿਲੇ ਨਾਲੋਂ ਵੱਧ ਗਿਆ। ਨਸ਼ੇ ਦਾ ਪਹਿਲੇ ਨਾਲੋਂ ਵੱਧ ਪ੍ਰਕੋਪ ਹੈ ਪੰਜਾਬ ਦੇ ਵਿੱਚ। ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨੇ ਬੇਖੌਫ ਹੋ ਗਏ ਵੀ ਉਹ ਬੰਦੇ ਸ਼ਰੇਆਮ ਜਿੱਥੇ ਬੈਠੇ ਨਸ਼ਾ ਵੇਚਦੇ ਨੇ, ਪੁਲਿਸ ਨੂੰ ਪਤਾ, ਸਾਰਿਆਂ ਨੂੰ ਪਤਾ, ਕੋਈ ਕਾਰਵਾਈ ਨਹੀਂ ਹੋ ਰਹੀ। ਔਰ ਬੇਅਦਬੀ ਦੇ ਮਸਲਿਆਂ ਦੇ ਉੱਤੇ ਮੋਰਚਾ ਲੱਗਿਆ ਨੂੰ ਸਾਲ ਤੋਂ ਵੱਧ ਹੋ ਗਿਆ। ਇਹ ਕਹਿੰਦੇ ਸੀ 24 ਘੰਟੇ ਇਨਸਾਫ ਕਰਾਂਗੇ, 1.5 ਮਹੀਨੇ ਦਾ ਸਮਾਂ ਸਪੀਕਰ ਨੇ ਦਿੱਤਾ ਇਹਨਾਂ ਦੇ ਨੇ। ਉਸ ਤੋਂ ਬਾਅਦ ਵੀ ਇਹ ਲੰਮਾ ਪਾ ਕੇ ਫਿਰ ਸਿੱਖਾਂ ਦੇ ਸਬਰ ਨੂੰ ਪਰਖਣ ਵਾਲੀ ਗੱਲ ਹੈ। ਜਿਹੜਾ ਸਿੱਖਾਂ ਦੀ ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਕਰਨ ਵਾਲੇ, ਉਹਨਾਂ ਨੂੰ ਜ਼ਮਾਨਤਾਂ ਦੇ ਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਜਾ ਰਹੀਆਂ ਹੈ। ਜਿਹੜਾ ਵੀ ਬੰਦਾ ਸਿੱਖਾਂ ਦੇ ਵਿਰੁੱਧ ਬੋਲਦਾ, ਉਹਨੂੰ ਉਸੇ ਵੇਲੇ ਨਾਲ ਦੀ ਨਾਲ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ। ਸੋ ਇਹ ਸਰਕਾਰ ਦਾ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਬਹੁਤਾ ਫਰਕ ਨਹੀਂ। ਹਾਂ, ਇਹ ਨਿਘਾਰ 'ਚ ਜਾਣ ਵਾਲੇ ਪੱਖੋਂ ਅੱਗੇ ਪਹਿਲੀਆਂ ਸਰਕਾਰਾਂ ਨਾਲੋਂ ਤੇਜ਼ੀ ਦੇ ਵਿੱਚ ਨਿਘਾਰ 'ਚ ਜਾ ਰਹੀ। ਤੁਸੀਂ ਉਸ ਗੱਲ ਨੂੰ ਸਹਿਮਤ ਹੋਏ ਸੀ ਕਿ 1.5 ਮਹੀਨੇ ਦਾ ਜਿਹੜਾ ਸਮਾਂ ਗਾ ਅਸੀਂ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਖਾਲਸਾ ਕੌਮ ਜਿਹੜੀ ਕਿ ਕੌਮ ਆ, ਸਿੱਖ ਕੌਮ ਆ, ਉਹ ਆਪਣਾ ਫੈਸਲਾ ਆਪ ਕਰੂਗੀ। ਤੁਹਾਡੇ ਬਿਆਨ ਸੀਗੇ। ਕੀ ਲੱਗਦਾ ਗਾ ਕਿ ਹੁਣ ਬਹਿਮਲ ਕਲਾਂ ਦੇ ਉੱਪਰੋਂ ਜਿਹੜਾ ਐਲਾਨ ਕਰਨਾ ਸੀ ਤੁਸੀਂ, ਉਹ ਐਲਾਨ ਦਾ ਕੀ ਬਣਿਆ? ਉਸ ਤੋਂ ਬਾਅਦ 1.5 ਮਹੀਨੇ ਬਾਅਦ ਤੁਹਾਡੀ ਜਿਹੜੀ ਕਿ ਵਹੀਰ ਸ਼ੁਰੂ ਹੋ ਗਈ ਸੀਗੀ। ਨਹੀਂ, ਵਹੀਰ ਤਾਂ ਪਹਿਲਾਂ ਹੀ ਸ਼ੁਰੂ ਹੋਈ ਸੀ, 1.5 ਮਹੀਨੇ ਬਾਅਦ ਨਹੀਂ ਸ਼ੁਰੂ ਹੋਈ। ਐਲਾਨ ਮੈਂ ਬਿਆਨ ਦਿੱਤਾ ਸੀ, ਅਤੇ ਬਿਆਨ ਨੂੰ ਜੇ ਪੂਰਨ ਤੌਰ 'ਤੇ ਸੁਣਿਆ ਹੁੰਦਾ, ਉਹਦੇ 'ਚ ਮੈਂ ਕਿਹਾ ਵੀ ਪੰਥ ਇਕੱਠਾ ਹੋ ਕੇ ਗੁਰਮਤਾ ਕਰੇ ਅਤੇ ਆਪਣੀ ਘੁੰਮ ਦਾ ਐਲਾਨ ਕਰੇ, ਆਪ ਕਾਨੂੰਨ ਕਾਇਦੇ ਘੜੇ ਵੀ ਬੇਅਦਬੀ ਦੇ ਮੌਕਿਆਂ 'ਤੇ ਅਸੀਂ ਕੀ ਕਰਨਾ। ਹੁਣ ਪੰਥ ਨੇ ਜਦੋਂ ਸਰਬੱਤ ਖਾਲਸਾ ਸੱਦਣ ਦੀ ਗੱਲ ਹੈ, ਗੁਰਮਤਾ ਕਰਨ ਦੀ ਗੱਲ ਹੈ, ਪੰਥ ਨੇ ਇਕੱਠਿਆਂ ਹੋ ਕੇ ਕਰਨਾ ਹੈ। ਬਹੁਤ ਮੋਰਚੇ ਵੱਖ-ਵੱਖ ਥਾਵਾਂ 'ਤੇ ਲੱਗੇ ਨੇ। ਹੁਣ ਇਹ ਮੋਰਚੇ ਦੇ ਪ੍ਰਬੰਧਕਾਂ ਨੇ ਜਿਹੜਾ ਵੀ ਫੈਸਲਾ ਕਰਨਾ ਹੈ, ਉਹਨਾਂ ਸੋਚ ਸਮਝ ਕੇ ਕਰਨਾ। ਮੋਰਚੇ ਦੇ ਪ੍ਰਬੰਧਕ ਮੈਂ ਤਾਂ ਨਹੀਂ ਨਾ ਹੈਗਾ। ਮੈਂ ਤਾਂ ਉੱਥੇ ਇਹ ਕਹਿ ਸਕਦਾ ਵੀ ਜੇ 1.5 ਮਹੀਨੇ ਤੋਂ ਬਾਅਦ ਇਹ ਸਪੀਕਰ ਸਾਹਿਬ ਇੰਨੀ ਗੱਲ ਕਹਿੰਦੇ ਵੀ ਅਸੀਂ ਅਸਤੀਫਾ ਦੇ ਕੇ ਇਸ ਪਾਸੇ ਆ ਜਾਵਾਂਗੇ, ਇੱਕ ਵਾਰੀ ਮੰਨ ਲਓ ਗੱਲ, ਉਹ 1.5 ਮਹੀਨਾ ਲੰਘ ਗਿਆ, ਸਰਕਾਰ ਦੀ ਸਿਰਦਤ ਆਪਾਂ ਨੂੰ ਪਤਾ ਲੱਗ ਗਈ ਹੈ। ਹੁਣ ਮੈਂ ਤਾਂ ਪਹਿਲੇ ਦਿਨੋਂ ਇਹ ਗੱਲ ਕਹਿ ਰਿਹਾ ਵੀ ਮੋਰਚਿਆਂ ਦੇ ਵਿੱਚੋਂ ਇਹ ਚੀਜ਼ ਪ੍ਰਾਪਤ ਨਹੀਂ ਹੋਣੀ। ਉਦਣ ਹੋਣੀ ਹੈ ਜਦੋਂ ਕੌਮ ਇਕੱਠੀ ਹੋ ਕੇ ਇੱਕ ਝੰਡੇ ਥੱਲੇ ਇਕੱਠੀ ਹੋਊਗੀ, ਇਕੱਠੇ ਹੋ ਕੇ ਸਰਬੱਤ ਖਾਲਸੇ ਦੇ ਰੂਪ 'ਚ ਜਾਂ ਉਹੋ ਜਿਹੇ ਕਿਸੇ ਢਾਂਚੇ ਦੇ ਰੂਪ ਦੇ ਵਿੱਚ ਇੱਕ ਫੈਸਲਾ ਕਰੂ, ਇੱਕ ਆਪਣਾ ਕਾਨੂੰਨ ਕਾਇਦਾ ਖੜੂਗੀ ਵੀ ਬੇਅਦਬੀ ਵਾਲੇ ਦੋਸ਼ੀਆਂ ਦੇ ਨਾਲ ਅਸੀਂ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਸਾਰਾ ਪੰਥ ਇਸ ਗੱਲ ਦੇ ਉੱਤੇ ਸਹਿਮਤੀ ਜਤਾਊਗਾ। ਫਿਰ ਅਸੀਂ ਇਹਨੂੰ ਕਾਨੂੰਨੀ ਰੂਪ ਦੇ ਸਕਦੇ ਹਾਂ। ਨਹੀਂ ਤਾਂ ਦੇਖੋ, ਅੱਜ ਇਸ ਬੇਅਦਬੀ ਦਾ ਇਨਸਾਫ ਮੰਗ ਰਹੇ ਹਾਂ, ਬੇਅਦਬੀ ਦੇ ਉੱਤੇ ਮੋਰਚਾ ਲੱਗਾ, ਧਰਨਾ ਸ਼ਾਂਤਮਈ, ਉਹਦੇ 'ਤੇ ਜਿਹੜੀਆਂ ਗੋਲੀਆਂ ਚੱਲੀਆਂ, ਉਹਨਾਂ ਸਿੱਖਾਂ ਦੀ ਸ਼ਹੀਦੀ ਦਾ ਇਨਸਾਫ ਮੰਗਣਾ ਪੈ ਰਿਹਾ। ਹੁਣ ਉਹ ਤੋਂ ਬਾਅਦ ਜਿਹੜੀਆਂ ਸੈਂਕੜੇ ਬੇਅਦਬੀ ਹੋ ਗਈਆਂ, ਉਹਨਾਂ ਦਾ ਇਨਸਾਫ ਕਦੋਂ ਮਿਲਣਾ ਸਾਨੂੰ? ਸੋ ਇਹ ਜੋ ਕੁਝ ਸਾਡੇ ਨਾਲ ਵਾਪਰ ਰਿਹਾ ਹੈ ਨਾ, ਇਹਦਾ ਇੱਕੋ ਇੱਕ ਹੱਲ ਹੈ ਵੀ ਅਸੀਂ ਪੰਥਕ ਰੂਪ ਦੇ ਵਿੱਚ ਇਕੱਠੇ ਹੋ ਕੇ ਕੋਈ ਵੱਡਾ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਫੈਸਲਾ ਕਰੀਏ ਜਿਹੜਾ ਫੈਸਲਾ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਤੁਸੀਂ ਕਿਹਾ ਕਿ ਸਿੱਖਾਂ ਨੂੰ ਆਜ਼ਾਦੀ ਵੱਲ ਤੋਰੇ। ਇੱਕ ਫੈਸਲਾ ਹੋਇਆ, ਸਰਬੱਤ ਖਾਲਸਾ ਹੋਇਆ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਚੁਣਿਆ ਗਿਆ। ਕੀ ਲੱਗਦਾ ਗਾ ਫਿਰ ਲੋਕ ਉਹਨਾਂ ਪਾਰਟੀਆਂ ਦੇ ਮਗਰ ਤੁਰ ਪਏ? 10 ਲੱਖ ਤੋਂ ਵੱਧ ਦੇ ਇਕੱਠ ਨੇ ਜਥੇਦਾਰ ਸਾਹਿਬ ਨੂੰ ਚੁਣ ਲਿਆ। ਨਹੀਂ, ਉਹਦੇ 'ਚ ਵੀ ਦੇਖੋ, ਜਦੋਂ ਹੁਣ ਭਾਈ ਹਵਾਰਾ ਸਾਹਿਬ ਅੰਦਰ ਨੇ ਹੈ ਨਾ, ਔਰ ਕਮਿਊਨੀਕੇਸ਼ਨ ਦਾ ਬੜਾ ਵੱਡਾ ਗੈਪ ਰਹਿ ਰਿਹਾ ਹੈ ਸੰਗਤਾਂ ਦੇ ਨਾਲ,
ਤੇ ਸੰਗਤਾਂ ਅੱਜ ਵੀ ਮੰਨਦੀਆਂ ਨੇ ਜਥੇਦਾਰ ਸਾਹਿਬ, ਪਰ ਉਹਦੇ 'ਚ ਹੁਣ ਆਪਾਂ ਨੂੰ ਹੁਣ ਫਿਰ ਮੋਰਚਾ ਲੱਗਾ ਉਹਨਾਂ ਦੇ ਉਹ ਗਮਾਂ ਦੇ ਅਨੁਸਾਰ, ਇੱਕ ਚੰਡੀਗੜ੍ਹ ਮੋਰਚਾ ਮਹਾਲੀ ਦੇ ਵਿੱਚ ਲੱਗਾ ਹੋਇਆ ਹੈ। ਸੰਗਤਾਂ ਉਹ 'ਚ ਵੀ ਸ਼ਮੂਲੀਅਤ ਕਰ ਰਹੀਆਂ। ਇਹਦਾ ਸੋਲਿਊਸ਼ਨ ਇਹ ਨਹੀਂ ਗਾ ਵੀ ਆਪਾਂ ਸਰਬੱਤ ਖਾਲਸਾ ਸਾਡੇ ਕੋਲ ਕੋਈ ਜਥੇਦਾਰ ਬਣਾ ਦਈਏ ਜਾਂ ਕੋਈ ਜਥੇਦਾਰ ਲਾ ਦਈਏ। ਇਹਦਾ ਸੋਲਿਊਸ਼ਨ ਇਹ ਹੈ ਵੀ ਆਪਾਂ ਪੰਥਕ ਰੂਪ ਦੇ ਵਿੱਚ ਗੁਰਮਤਾ ਕਰੀਏ, ਗੁਰਮਤਾ ਕਰਕੇ ਕੋਈ ਕਾਨੂੰਨ ਕਾਇਦਾ ਘੜੀਏ ਪੰਥ ਦਾ, ਉਹਨੂੰ ਲਾਗੂ ਕੋਈ ਵੀ ਕਰਾਉਂਦਾ ਹੋਵੇ। ਜਿੱਦਾਂ